10 टीवी देख रहे हो तुसीं, मैं केपी सिंह तुहाडा स्वागत करदा। नशे ते बहुत सारियां रिपोर्ट्स आईयां ते उन्हां रिपोर्ट्स ते चर्चा भी बड़ी हुई ते राजनीति बड़ी हुई ते इस राजनीति दे विचाले राह कोई लभ्या नहीं जा सकिया गा। राह लभेगा किवें जदों एक रिपोर्ट ये दस्से कि सियासतदान विच इस ते इस नशे दे धंधे दे विच जुड़े हुए ने जां उन्हां नूं बचा रहे हैं कि बहुत सारे इहो जिहे सवाल आ। कई रिपोर्टां ने चुके है कि कई सियासी इल्जामबाजियां भी हुई, पर एक रिपोर्ट जिहड़ी हुण साडे सामने आई है उहदे विच दस्सिया गया कि 4 विचों 3 नशेड़ियां नूं 20 साल की उम्र तो पहलां ही नशे की लत लग जाती है, यानी कि नशे के उस शिकार हो जाते हैं। ये स्टडी किसने की हैगी, क्यों की है, किवें की है, कि इसका सैंपल साइज़ की हैगा, बहुत सारे इहो जिहे सवाल हैगे आ। पर इकल्ले पंजाब नाल जुड़ा हुआ सवाल नहीं हैगा, पंजाब सने 5 सूबे इस विच शामिल हैगे आ नशे जाल विच। पंजाब सने 5 सूबे आ ते उत्तर भारत का उत्तर कौन देवेगा, यही डिबेट का विषय है। गुटका साहब नूं चक के 100 खाने अच्छे 4 हफ्तों के बीच इहदे लक तोड़ के छोड़ो। नशे के सर्वेखण हो रहे हैं तो अब बहस इसलिए सानू करनी पै रही है। बहस क्यों कर रहे तुम दस दिए, ICSSR वालों एक अध्ययन कराया गया जिसनों क्रिड के नाल क्रिड ने सहयोग दिता है। क्रिड वालों उत्तर भारत के 5 सूबे नशे बारे सर्वेखण किया गया। क्रिड का मतलब होंगे पेंडू और सनती विकास बारे खोज केंद्र। 4 विचों 3 नशेड़ियों 20 साल की उम्र तो पहले ही नशे की लत लग जाती है, ये रिपोर्ट कह रही है। पंजाब हरियाणा हिमाचल राजस्थान के जम्मू कश्मीर के 16 जिलों में सर्वेखण किया गया जिस पंजाब के 8 जिले शामिल है। अमृतसर, तरनतारन, जलंधर, लुधियाना, मोगा, संगरूर, मानसा, बठिंडा च यह सर्वे किया गया। पंजाब के 8 ते बाकी 4 सूबों के 2-2 जिलों की चोण की गई है। 1140 नशेड़ियां 1566 घरेलू लोगों सने कुल 2706 लोगों से सर्वेखण किया गया। फरवरी 2017 तो जुलाई 2019 के विचाले सर्वेखण ने पूरा किया गया। हालांकि उस तो पहले इन कोशिशें जारी सगिया, वह समझने की कोशिश करेंगे कदों तक तो यह सारा डाटा हैगा। पेंडू और सनती विकास बारे खोज केंद्र क्रिड की 371 पन्ने की रिपोर्ट दसी जा रही है। सवाल क्यों पूछा जाएगा, सवाल यह पूछा जाएगा क्रिड की सर्वेखण रिपोर्ट के आंकड़े किहड़े भविख नूं बयान कर रहे हैं। इस सवाल से असीं बहस करांगे। पैनल साडा मौजूद हैगा, उन्हां दा तारुफ करा रहे हैं प्रोफेसर आर एस घुम्मन, इकोनॉमिक्स के प्रोफेसर ने, क्रिड नाल ताल्लुक रखते हैं ते ये उस जिहड़ी कमेटी है की है क्रिड की उहदे विच शामिल ने, उन्हां दी अगवाई की है रणजीत सिंह घुम्मन ते गुरिंदर कोत, जतेंद्र सिंह इन्हां दे नाल, इन्होंने साथ दित्ता हैगा। घुम्मन साहब तुहाडा बहुत स्वागत है। शशिकांत साबका DGP जेलां, ये अक्सर नशे के खिलाफ आवाज़ उठाते हैं तो कोर्ट में केस भी चलता पाया है, जो तक मैं नंबर याद है 20359 शायद इन्हों का केस है। शशिकांत जी तो तुहाडा बहुत स्वागत है। डाटा पहला गल, अक्सर ये नशे के खिलाफ जी मुहिम होंगी है उस दे विच शामिल होंगे क्योंकि खुद पेशे तो डॉक्टर है कि उन्होंने समझ है कि है कि नशा जो मैडिकल नशा कहड़ा होंगे जोड़ा नशा सूँ दिता जाता है तो उस विच सियासत किनी होंगी है तो उस सारा चीज़ों समझ की कोशिश करा कि डाटा पहला गल तुहाडा बहुत स्वागत है। प्रोफेसर मनजीत सिंह पोलिटिकल एनालिस्ट तौर पर विचरे ने पर इन्हों का जो समाज शास्त्र का पूरा जो सफर हैगा उस समझने की कोशिश करा असी पढ़ाई का किन्ना असर हैगा तो पढ़ाई जोड़े नहीं करते हैं उन्होंने किन्ना असर हैगा तो सियासत है जी इस कि इन्वॉल्व है कि वार बार सियासत का जिक्र हो रहा पता नहीं मैं वार बार सियासत का जिक्र क्यों करना पै रहा है हालांकि सियासत में सद्या नहीं गा। प्रोफेसर मनजीत सिंह बहुत स्वागत है। सब तो पहला सवाल घुम्मन साहब तुम्हें करना चाहूँगा, घुम्मन साहब पंजाब सने 5 सूबे ही क्यों चुने तुसीं? दरअसल साडा जिहड़ा फोकस सी ओह पंजाब सीगा क्योंकि पंजाब पिछले कई सालों तो एपीसेंटर जिहड़ा ओह दे रूप च प्रोजेक्ट हो रहा सी। पहला 2009 दे विच थोड़ा थोड़ा सर रोक लो, एपीसेंटर दे रूप च प्रोजेक्ट हो रहा सी जां एपीसेंटर है? देखो जदों असीं शुरू कीता तां साडा इंप्रेशन यही सी कि एपीसेंटर दे तौर ते प्रोजेक्ट हो रहा है। उहदे मैं बैकग्राउंड एक मिनट च दसनी चाहवां जी। 2009 ਦੇ ਵਿੱਚ ਪੰਜਾਬ ਗਵਰਨਮੈਂਟ ਇੱਕ ਐਫੀਡੈਵਿਟ ਦਿੰਦੀ ਆ ਹਾਈ ਕੋਰਟ 'ਚ ਕਿ ਪੰਜਾਬ 'ਚ 70% ਜਿਹੜਾ ਯੂਥ ਹੈ ਉਹ ਡਰੱਗ ਐਡਿਕਟਸ ਹੈ। ਉਹਦਾ ਆਧਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲੋਂ ਪ੍ਰੋਫੈਸਰ ਸੰਧੂ ਨੇ ਇੱਕ ਸਟੱਡੀ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਆਊਟ ਆਫ ਡਰੱਗ ਐਡਿਕਟਸ 73.5% ਜਿਹੜੇ ਡਰੱਗ ਐਡਿਕਟਸ ਨੇ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਉਸ ਵੇਲੇ ਦੀ ਸਰਕਾਰ ਦੇ ਅਫਸਰਾਂ ਨੇ ਕਿਵੇਂ ਉਸ ਰਿਪੋਰਟ ਨੂੰ ਪੜ੍ਹਿਆ, ਕਿਵੇਂ ਇੰਟਰਪ੍ਰੈਟ ਕਰਿਆ, पर उस जो एफीडेविट गया तो उस तो बाद कांग्रेस पार्टी का एक बहुत वड्डा लीडर पंजाब च राहुल गांधी पंजाब यूनिवर्सिटी विच उन्होंने संबोधन किया सी, स्टेटमेंट दे जांदे पब्लिक। सानू लग्या कि सानू एज सोशल साइंटिस्ट ये देखने की लोड़ है कि की जो कुछ पंजाब नू प्रोजेक्ट किया जा रहा, क्योंकि जो भी पंजाब तो बाहर दूजिया यूनिवर्सिटियां जाइदा सी जां देश तो बाहर जाइदा सी तो अक्सर यह सवाल पुछदे सी कि पंजाब वाकई नशेड़ियां दा प्रांत बन के रह गया हुण, तो सानू लग्या कि इस नू स्टडी करन दी लोड़ है। एक तो वो सीगा, दूजा फिर उड़ता पंजाब 2016 च पिक्चर आंदी उन्हें प्रोजेक्ट कर दिता, सो उस करके तीजा असी NCRB का डेटा जिहड़ा लिया
ਉਹਦੇ ਵਿੱਚ ਜਿਹੜਾ ਉਹ ਆਪਣਾ 1985 ਦਾ ਐਕਟ ਹੈ ਉਹਦੇ ਮੁਤਾਬਕ ਜੋ ਕੁਛ ਜਿਹੜਾ ਡਰੱਗ ਐਡਿਕਟਸ ਹੋ ਰਹੀਆਂ ਦੀ ਪ੍ਰੋਜੈਕਸ਼ਨ ਹੋ ਰਹੀ ਸੀ, ਪੰਜਾਬ ਉਹਦੇ ਵਿੱਚ ਸਭ ਤੋਂ ਉੱਪਰ ਸੀ। ਬਾਕੀ ਸਟੇਟਾਂ, ਅਸੀਂ ਬਾਕੀ ਸਟੇਟਾਂ ਇਸ ਕਰਕੇ ਨਾਲ ਲਈਆਂ ਕਿ ਪੰਜਾਬ ਦੇ ਨਾਲ ਲੱਗਦੀਆਂ ਨੇ, ਉਹ ਪੰਜਾਬ, ਹਰਿਆਣਾ, ਹਿਮਾਚਲ, J&K ਅਤੇ ਰਾਜਸਥਾਨ ਅਸੀਂ, ਔਰ ਜ਼ਿਲ੍ਹੇ ਵੀ ਜਿਹੜੇ ਲਏ ਨੇ। ਦਿੱਲੀ ਛੱਡਤਾ ਤੁਸੀਂ? ਉਹ ਦਿੱਲੀ ਅਸੀਂ ਨਹੀਂ ਲਿਆ, ਕਿਉਂਕਿ ਦਿੱਲੀ ਦਾ ਜਿਹੜਾ ਸਕੋਪ ਹੈ, ਪਹਿਲਾਂ ਵੀ ਗੱਲ ਹੋਈ ਸੀ ਕਿ ਉਸ ਨੂੰ ਇੱਕ ਵੱਖਰੀ ਸਟੱਡੀ ਕਰਨ ਦੀ ਲੋੜ ਹੈ ਦਿੱਲੀ ਨੂੰ, ਕਿ ਦਿੱਲੀ 'ਚ ਵੀ ਬਹੁਤ ਕੁਛ ਹੈ। ਇਸ ਸਟੱਡੀ ਤੋਂ ਬਾਅਦ, ਪੂਰੀ ਸਟੱਡੀ ਤੋਂ ਬਾਅਦ, ਮੈਂ ਪਿੰਡਾਂ ਸ਼ਹਿਰਾਂ ਵਾਲਾ ਪਾੜਾ ਵੀ ਸਮਝੂਗਾ, ਪੜ੍ਹਾਈ ਵਾਲਾ ਪਾੜਾ ਵੀ ਸਮਝਣਾ ਹੈਗਾ, ਇਸ ਸਟੱਡੀ ਤੋਂ ਬਾਅਦ ਪੰਜਾਬ ਐਪੀਸੈਂਟਰ ਲੱਗਿਆ ਤੁਹਾਨੂੰ ਜਾਂ ਨਹੀਂ? ਦੇਖੋ, ਸਾਨੂੰ ਇਸ ਸਟੱਡੀ ਤੋਂ ਬਾਅਦ ਜਿਹੜਾ ਅਸੀਂ ਐਕਸਟੈਂਟ ਨਹੀਂ ਇਹਦਾ ਸਟੱਡੀ ਕੀਤਾ, ਐਕਸਟੈਂਟ ਜਿਹੜੀ ਹੈ ਤੁਹਾਡੇ ਏਮਸ ਦੀ ਰਿਪੋਰਟ ਆ ਉਹਨੇ ਸਟੱਡੀ ਕੀਤਾ, ਟੂ ਸਮ ਐਕਸਟੈਂਟ PGI ਨੇ ਸਟੱਡੀ ਕੀਤਾ, ਉਹ ਦੋਨਾਂ ਰਿਪੋਰਟਾਂ 'ਚ ਇਹਦੇ ਸੋਸ਼ਲ, ਇਕਨੋਮਿਕ, ਪੋਲੀਟੀਕਲ ਰੀਜ਼ਨ ਨੇ ਸਟੱਡੀ ਕੀਤੇ। ਸਾਡਾ ਜਿਹੜਾ ਮੇਨ ਓਬਜੈਕਟਿਵ ਸੀ ਕਿ ਟ੍ਰੈਂਡ ਅਤੇ ਪੈਟਰਨ ਕੀ ਹੈ ਡਰੱਗ ਐਡਿਕਸ਼ਨ ਦਾ, ਏਜ਼ ਰੇਂਜ ਕੀ ਹੈ ਡਰੱਗ ਐਡਿਕਸ਼ਨ ਦੀ, ਫੈਕਟਰਸ ਰਿਸਪੋਂਸੀਬਲ ਕਿਹੜੇ ਨੇ ਪੋਲੀਟੀਕਲ, ਸੋਸ਼ਲ ਅਤੇ ਇਕਨੋਮਿਕ, ਤੇ ਇਸ ਤਰ੍ਹਾਂ ਇਹਦੀ ਇੰਪਲੀਕੇਸ਼ਨ। ਇਹ ਸਾਡਾ ਮੇਨ ਓਬਜੈਕਟਿਵ ਸੀ। ਟ੍ਰੈਂਡ ਪੈਟਰਨ 'ਚੋਂ ਤੁਹਾਨੂੰ ਪੰਜਾਬ ਐਪੀਸੈਂਟਰ ਨਹੀਂ ਲੱਗਿਆ? ਸਾਨੂੰ ਬਿਲਕੁਲ ਇਸ ਤਰ੍ਹਾਂ ਦਾ ਨਹੀਂ ਹੈ ਕਿ ਪੰਜਾਬ ਦੂਜੇ ਸੂਬਿਆਂ ਨਾਲ ਬਹੁਤ ਉੱਭਰ ਕੇ ਆਇਆ, ਪਰ ਪੰਜਾਬ ਕਿਉਂਕਿ ਟ੍ਰਾਂਜਿਟ ਰੂਟ ਸੀ, ਇਸ ਕਰਕੇ ਜਿਹੜਾ ਪੰਜਾਬ ਉਸ ਚੇਨ ਵਿੱਚ ਸ਼ਾਮਲ ਹੈ, ਬਿਲਕੁਲ ਸੈਂਟਰ ਦੀ ਚੇਨ ਵਿੱਚ ਸ਼ਾਮਲ ਹੈ, ਇਹ ਬਿਲਕੁਲ ਸ਼ਾਮਲ ਹੈ, ਔਰ ਇੱਕ ਲਿਹਾਜ਼ ਨਾਲ ਪੰਜਾਬ ਉਹਨਾਂ ਤੋਂ ਉੱਪਰ ਹੀ ਹੈ, ਪੰਜਾਬ ਉੱਪਰ ਹੈ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਹ ਸਟੱਡੀ ਸਾਰੀ ਪੜ੍ਹੀ ਹੋਊਗੀ, ਪਹਿਲਾਂ ਵੀ ਬਹੁਤ ਸਾਰੀਆਂ ਸਟੱਡੀਜ਼ ਹੋ ਚੁੱਕੀਆਂ, ਇਸ ਸਟੱਡੀ ਦੇ ਵਿੱਚ ਤੁਹਾਨੂੰ ਕੁਛ ਲੱਗਿਆ ਕਿ ਪੰਜਾਬ ਨੂੰ ਜਿਸ ਤਰੀਕੇ ਨਾਲ ਡਾਕਟਰ ਘੁੰਮਣ ਨੇ ਕਿਹਾ ਹੈਗਾ ਕਿ ਪ੍ਰੋਜੈਕਟ ਕੀਤਾ ਗਿਆ, ਉਸ ਪ੍ਰੋਜੈਕਸ਼ਨ ਦੇ ਤਹਿਤ ਹੀ ਇਹ ਸਾਰੀ ਰਿਪੋਰਟ ਆ ਰਹੀ ਹੈ ਜਾਂ ਇਸ ਰਿਪੋਰਟ ਵਿੱਚ ਉਣਤਾਈਆਂ ਹੈਗੀਆਂ? ਦੇਖੋ, ਪਹਿਲੇ ਤਾਂ ਗੱਲ ਮੈਂ ਸਾਫ਼ ਕਰਨਾ ਚਾਹਾਂਗਾ, ਜਿਹੜਾ ਪੰਜਾਬ ਦੇ ਵਿੱਚ ਡਰੱਗ ਦਾ ਜਿਹੜਾ ਮਸਲਾ ਹੈਗਾ, ਇਹਨੂੰ ਐਕਸਪੋਜ਼ ਕਰਨ ਵਾਲਾ ਮੈਂ ਹੀ ਬੰਦਾ ਸੀ। 2007 'ਚ ਐਕਸਪੋਜ਼ ਕੀਤਾ ਸੀ, 2009 ਤੱਕ ਇਟ ਕੇਮ ਟੂ ਲਾਈਮ ਲਾਈਟ। ਇਹ ਜਿਹੜਾ ਜਿਸ ਤਰ੍ਹਾਂ ਘੁੰਮਣ ਸਾਹਿਬ ਨੇ ਕਿਹਾ ਹੈਗਾ ਕਿ ਇਹਨਾਂ ਦੀ ਜਿਹੜੀ ਸਟੱਡੀ ਹੈਗੀ, ਇਹਦਾ ਪਰਪਸ ਹੀ ਦੂਜਾ ਸੀ। ਇਹਦਾ ਪਰਪਸ ਇਹ ਨਹੀਂ ਹੈਗਾ ਕਿ ਇੱਥੇ ਦੇ ਸਟੱਡੀਡ ਦਾ ਬਿਹੇਵੋਰੀਅਲ ਪੈਟਰਨਸ, ਕੀ ਬਿਹੇਵੋਰੀਅਲ ਪੈਟਰਨ ਕਿਸ ਤਰੀਕੇ ਨਾਲ, ਕਿਸ ਏਜ ਗਰੁੱਪ ਦਾ ਕੀ ਬਿਹੇਵੋਰੀਅਲ ਪੈਟਰਨ ਹੈ, ਕੀ ਕੰਪਲਸ਼ਨਸ ਹੈਗੇ ਨੇ, ਕੀ ਹੈਗਾ। ਇਹ ਜਿਹੜਾ ਐਕਸਟੈਂਟ ਹੈਗਾ, ਕਿੰਨਾ ਡੂੰਘਾ ਹੈਗਾ ਹੈ, ਇਹ ਜਿਹੜਾ ਡਾਕਟਰ ਅਤੁਲ ਅੰਬੇਕਰ ਦੀ ਰਿਪੋਰਟ ਸੀ ਜਿਹੜੀ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦੇ ਉਹਨਾਂ ਨੇ ਬਣਵਾਈ ਸੀ, ਕਾਫੀ ਲੰਬਾ ਚੌੜਾ ਸਰਵੇ ਹੋਇਆ ਸੀ, ਉਹਦੇ ਤੋਂ ਵੱਖ ਹੈਗਾ, ਚੂੰਕਿ ਇਹਨਾਂ ਦਾ ਓਬਜੈਕਟਿਵ ਵੱਖ ਹੈਗਾ। ਇਸ ਕਰਕੇ ਮੈਂ ਕਹਾਂਗਾ ਕਿ ਇਟਸ ਅ ਵੈਰੀ ਗੁੱਡ ਐਫਰਟ, ਕਿਉਂਕਿ ਜਦੋਂ ਤੱਕ ਇੱਕ ਇੰਡੀਪੈਂਡੈਂਟ ਏਜੰਸੀਜ਼ ਜਿਹੜੇ ਕਿਸੇ ਸਰਕਾਰੀ ਅਧਾਰ, ਸਰਕਾਰੀ ਅਧਾਰੇ ਥੱਲੇ ਨਹੀਂ ਹੁੰਦੀਆਂ ਨੇ, ਜਿਨ੍ਹਾਂ ਦੇ ਗਿੱਚੀ ਦੇ ਉੱਤੇ ਅੰਗੂਠਾ ਨਹੀਂ ਹੁੰਦਾ ਹੈਗਾ ਸਰਕਾਰਾਂ ਦਾ, ਜੋ ਉਸ ਤਰ੍ਹਾਂ ਦੀ ਇਹ ਸਟੱਡੀ ਕਰਦੀ ਹੈਗੀ ਹੈ ਨਾ, ਜਿਹੜੇ ਉਹਦੇ ਡਿਫਰੈਂਟ ਪਰਿਪੇਕਸ਼ ਹੈਗੇ ਨੇ, ਡਿਫਰੈਂਟ ਓਬਜੈਕਟਿਵਸ ਹੈਗੇ ਨੇ, ਡਿਫਰੈਂਟ ਇਹਦੇ 'ਚ ਸਿਨੈਰੀਓਜ਼ ਹੈਗੇ ਨੇ। ਦੇ ਹੈਵ ਟੇਕਨ ਅ ਵਨ ਸਿਨੈਰੀਓ, ਆਲ ਸੇ ਇਟਸ ਵੈਰੀ ਗੁੱਡ ਐਫਰਟ, ਆਈ ਹੋਪ ਬਾਕੀ ਸਿਨੈਰੀਓਜ਼ ਜਿਹੜੇ ਹੈਗੇ ਨੇ ਉਹਦੇ ਬਾਰੇ ਵੀ ਇੰਡੀਪੈਂਡੈਂਟ ਜਿਹੜੇ ਇਸ ਤਰ੍ਹਾਂ ਏਜੰਸੀਜ਼ ਹੈਗੇ ਨੇ, ਦੇ ਸ਼ੁੱਡ ਡੂ ਇਟ। ਠੀਕ ਹੈ, ਹੋਰ ਛੋਟਾ ਇੱਕ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਨਸ਼ੇ 'ਤੇ ਸਰਵੇਖਣ ਹੋਇਆ, ਇਸ ਸਰਵੇਖਣ ਆ ਜਿਹੜਾ ਇੱਥੋਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ ਹੈਗਾ, ਸ਼ਾਇਦ ਇਹਨਾਂ ਰਿਕਮੈਂਡੇਸ਼ਨਸ ਵੀ ਹੈਗੀਆਂ ਕਿ ਇਸ ਰਿਪੋਰਟ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਹੈਗਾ, ਹੋਰ ਤਰ੍ਹਾਂ ਦੇ ਸਰਵੇਖਣ ਆ ਜਿਹੜੇ ਸਾਨੂੰ ਚਾਹੀਦੇ ਹੈਗੇ। ਇਹਨਾਂ ਨੇ ਏਮਸ PGI ਦਾ ਵੀ ਜ਼ਿਕਰ ਕੀਤਾ ਹੈਗਾ, ਡਾਕਟਰ ਪਹਿਲਾਂ ਤੋਂ ਵਾਪਸ ਆਊਂਗਾ, ਉਹਨਾਂ ਸਮਝਣ ਦੀ ਕੋਸ਼ਿਸ਼ ਕਰੂੰਗਾ। ਏਮਸ ਅਤੇ PGI ਦੀ ਰਿਪੋਰਟ ਤੋਂ ਬਾਅਦ ਇਹੋ ਜਿਹੇ ਸਰਵੇਖਣ ਉਹ ਮਾਇਨੇ ਰੱਖਦੇ ਜਾਂ ਨਹੀਂ ਰੱਖਦੇ, ਬ੍ਰੇਕ ਤੋਂ ਵਾਪਸ ਆ ਰਿਹਾ। ਪੰਜ ਸੂਬੇ ਆ ਜਿਹੜੇ, ਉਹ ਸਾਰੀ ਡਿਟੇਲ ਅਸੀਂ ਨਾਲ ਤੁਹਾਨੂੰ ਦੱਸ ਵੀ ਰਹੇ ਹਾਂ, ਰਿਪੋਰਟ ਆ ਜਿਹੜੀ ਕਿਵੇਂ ਤਿਆਰ ਕੀਤੀ ਗਈ ਉਹ ਸਭ ਕੁਝ ਦੱਸ ਰਹੇ ਹਾਂ, ਤੁਹਾਡੀ ਟੀਵੀ ਸਕਰੀਨ ਤਿਆਰ ਹੈ। ਆਪਾਂ ਸਵਾਲ ਇੱਕੋ ਪੁੱਛ ਰਹੇ ਹਾਂ, ਕ੍ਰੇਡ ਦੀ ਸਰਵੇਖਣ ਰਿਪੋਰਟ ਦੇ ਅੰਕੜੇ ਕਿਹੜੇ ਭਵਿੱਖ ਨੂੰ ਬਿਆਨ ਕਰ ਰਹੇ? ਡਾਕਟਰ ਪਹਿਲਾਂ ਕਰਕ, ਇਹਨਾਂ ਨੇ ਏਮਸ PGI ਦਾ ਜ਼ਿਕਰ ਕੀਤਾ ਸੀ ਜਿਹੜਾ ਪਿਛਲੇ ਸੈਗਮੈਂਟ ਦੇ ਵਿੱਚ ਸਵਾਲ ਛੱਡ ਕੇ ਗਿਆ ਸੀਗਾ, ਏਮਸ PGI ਤੋਂ ਬਾਅਦ ਇਸ ਰਿਪੋਰਟ ਦਾ ਮਹੱਤਵ ਕੀ ਹੈ? ਵੈਸੇ ਮੈਨੂੰ ਤਾਂ ਇਹ ਫਰੈਂਕਲੀ ਸਪੀਕਿੰਗ ਇਹਨਾਂ ਨੇ ਬੜੀ ਮਿਹਨਤ ਕਰੀ ਹੈ, ਪਰ ਮੈਨੂੰ ਇੱਕ ਗੱਲ ਲੱਗਦੀ ਹੈ ਵੀ ਜਿੱਥੇ 14 ਕਰੋੜ ਦੀ ਆਬਾਦੀ ਹੈ ਸਾਰੇ ਇਹਨਾਂ ਸਟੇਟਾਂ ਦੀ, ਜਿਹਦੇ 'ਚ 2.77 ਪੰਜਾਬ ਦੀ ਹੈ, 2.45 ਜਿਹੜੀ ਹੈ ਹਰਿਆਣੇ ਦੀ ਹੈ, ਅਤੇ 68,000 ਜਿਹੜੀ ਹੈ ਉਹ ਹਿਮਾਚਲ ਦੀ ਹੈ, 68 ਲੱਖ ਹਿਮਾਚਲ ਦੀ ਹੈ, ਅਤੇ 1.25 ਜਿਹੜੀ ਹੈ ਉਹ ਜੰਮੂ ਐਂਡ ਕਸ਼ਮੀਰ ਦੀ ਹੈ, 6.85 ਜਿਹੜੀ ਹੈ ਉਹ ਹੈਗੀ ਹੈ ਰਾਜਸਥਾਨ ਦੀ। 14 ਕਰੋੜ ਦੀ ਆਬਾਦੀ ਦੇ ਵਿੱਚੋਂ ਤੁਸੀਂ 1566 ਘਰ ਲੈਂਦੇ ਹੋ ਅਤੇ 1140 ਬੰਦਿਆਂ ਦਾ ਤੁਸੀਂ ਸਰਵੇਖਣ ਕਰਦੇ ਹੋ, ਇਹ ਇੰਨਾ ਛੋਟਾ, ਇੰਨਾ ਮਾਈਕਰੋ ਸੈਂਪਲ ਮੈਨੂੰ ਲੱਗਦਾ ਹੈ ਵੀ ਉਹਦੇ ਨਾਲ ਕੰਕਲੂਜ਼ਨ ਇਸ ਤਰ੍ਹਾਂ ਦੇ ਕੱਢ ਦੇਣੇ ਵੀ ਇਹ ਆਹ ਹੈਗਾ ਆਹ ਨਹੀਂ ਹੈਗਾ ਔਖਾ ਹੈ। ਉਹਦਾ ਕਾਰਨ ਮੈਂ ਕਿਉਂ ਦੱਸਾਂ, ਕੈਂਸਰ ਦੇ ਬਾਰੇ ਬੜਾ ਰੌਲਾ ਪਿਆ ਸੀ ਪੰਜਾਬ 'ਚ, PGI ਨੇ ਇੱਕ ਸਟੱਡੀ ਕਰੀ, ਉਹਦੇ ਹਿਸਾਬ ਨਾਲ 2002 ਦੇ ਵਿੱਚ ਕੈਂਸਰ ਦੇ ਘੱਟੋ ਘੱਟ 33,000 ਮਰੀਜ਼ ਪੰਜਾਬ 'ਚ ਚਾਹੀਦੇ ਸੀ, ਅਤੇ ਅਸੀਂ 2013 'ਚ ਸਰਵੇਖਣ ਕਰਿਆ, ਘਰ ਘਰ ਕਰਿਆ, 52 ਲੱਖ ਘਰਾਂ ਦਾ ਅਤੇ 2.70 ਕਰੋੜ ਦੀ ਆਬਾਦੀ ਦਾ ਮਰੀਜ਼ ਨਿਕਲੇ ਕੈਂਸਰ ਦੇ, ਜਿਨ੍ਹਾਂ ਨੇ ਕਿਹਾ ਸਾਨੂੰ ਕੈਂਸਰ ਹੈ, 24,659। ਸੋ ਕਈ ਵਾਰੀ ਇੱਕ ਤਾਂ ਏਜ ਹੈ, ਦੂਜਾ ਪੱਖ ਇਹ ਹੈ ਵੀ ਇਹ ਠੀਕ ਹੈ ਨਸ਼ਿਆਂ ਦੇ ਵਾਸਤੇ ਕਈ ਤਰ੍ਹਾਂ ਦੇ ਸਰਵੇਖਣ ਚਾਹੀਦੇ ਨੇ,
क्योंकि जो मेडिकल पार्ट है क्योंकि यह भी लिखा है भी असि जो NDPS एक्ट के नशे कहे ने करे उ 77 नशे की लिस्ट है 77 ਦੇ ਵਿੱਚੋਂ ਇਹਨਾਂ ਨੇ 3-4 ਦਾ ਨਾਮ ਜ਼ਿਕਰ ਕਰਿਆ ਹੋ ਸਕਦਾ ਹੋ ਰਹੀ ਹੁਣ ਮੈਂ ਕੋਸ਼ਿਸ਼ ਕਰੀ ਸੀ ਰਿਪੋਰਟ ਮੈਨੂੰ ਮਿਲ ਗਈ ਮਿਲੀ ਨਹੀਂ ਮੈਨੂੰ ਨਹੀਂ ਮੈਂ ਸਾਰੀ ਰਿਪੋਰਟ ਪੜ੍ਹ ਕੇ ਕਿਉਂਕਿ 370 ਪੇਜ ਦੀ ਰਿਪੋਰਟ 'ਚ ਕੁਝ ਜ਼ਿਆਦਾ ਗੱਲਾਂ ਹੋਣਗੀਆਂ ਜਿੱਥੋਂ ਤੁਹਾਨੂੰ ਸਹੀ ਗੱਲ ਪਤਾ ਲੱਗ ਸਕਦੀ ਹੈ ਪਰ ਜਿੰਨੀ ਕੁ ਪ੍ਰੈਸ 'ਚ ਆਈ ਉਹ 'ਚੋਂ ਮੈਨੂੰ ਐਂ ਲੱਗਦਾ ਹੈ ਵੀ ਇੰਨਾ ਛੋਟਾ 0.001% ਜਿਹੜਾ ਸੈਂਪਲ ਹੁੰਦਾ ਹੈ ਉਹਦੇ ਨਾਲ ਬਹੁਤ ਹੀ ਜ਼ਿਆਦਾ ਤੁਹਾਨੂੰ ਇਹਨਾਂ ਨੇ ਸੈਂਪਲ ਕਿਵੇਂ ਲਿਆ ਹੈ ਕੀ ਲਿਆ ਉਹ ਜਿੰਨਾ ਚਿਰ ਉਹ ਨਹੀਂ ਸਾਡੇ ਸਾਹਮਣੇ ਆਉਂਦਾ ਉਨਾ ਚਿਰ ਇਹ 'ਤੇ ਕਮੈਂਟ ਕਰਨਾ ਔਖਾ ਹੈ ਦੂਜੀ ਗੱਲ ਮੈਂ ਇਹ ਕਹਾਂਗਾ ਵੀ ਜਦ ਅਸੀਂ ਇਹ ਕਹਿੰਦੇ ਹਾਂ ਕਿ ਯੂਥ 25-30 ਸਾਲ ਤੱਕ ਦੇ ਜਾਂ 20-30 ਸਾਲ ਤੱਕ ਦੇ ਇੰਨੇ ਪਰਸੈਂਟ ਜਿਵੇਂ ਪਹਿਲਾਂ ਇਹਨਾਂ ਨੇ ਇੱਕ ਦੂਜੀ ਉਦਾਹਰਨ ਦਿੱਤੀ ਉਹ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਨੇ ਜੋ ਕਰਿਆ ਸੀਗਾ ਅਤੇ ਉਹਨਾਂ ਨੇ ਜੋ ਮੈਂ ਉਹ ਰਿਪੋਰਟ ਪੜ੍ਹੀ ਹਰਜੀਤ ਸਿੰਘ ਨੇ ਉਹਦਾ ਐਫੀਡੈਵਿਟ ਫਾਈਲ ਕਰਤਾ ਉਹਦੇ ਲਿਖਿਆ ਤਾਂ ਇਹ ਸੀ ਵੀ ਹਰ 9-3 ਦੇ ਵਿੱਚੋਂ 2 ਨੌਜਵਾਨ ਨੇ ਕਦੇ ਨਾ ਕਦੇ ਨਸ਼ਾ ਲਿਆ ਉਹਨਾਂ ਕਹਿੰਦੇ ਨਸ਼ੇੜੀ ਹੈ ਮਤਲਬ ਨਸ਼ੇੜੀ ਹੋਣਾ ਅਤੇ ਨਸ਼ਾ ਲੈਣਾ ਦੋਹਾਂ 'ਚ ਬੜਾ ਅੰਤਰ ਹੈ ਏਮਸ ਦੀ ਰਿਪੋਰਟ ਦਾ ਇੱਕ ਬਹੁਤ ਵੱਡਾ ਫਾਇਦਾ ਉਹਨਾਂ ਨੇ ਕਿਹਾ ਕਿੰਨੇ ਲੋਕ ਸ਼ਰਾਬ ਪੀਂਦੇ ਨੇ ਕਿੰਨੇ ਲੋਕ ਜਿਹੜੇ ਨੇ ਸ਼ਰਾਬ ਤੋਂ ਉਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਕਿੰਨੇ ਲੋਕ ਸ਼ਰਾਬ 'ਤੇ ਡਿਪੈਂਡੈਂਟ ਨੇ ਠੀਕ ਸੋ ਇਹ ਇਸ ਤਰ੍ਹਾਂ ਦੇ ਕਿਉਂਕਿ ਨਸ਼ਾ ਬਾਰੇ ਇੱਕ ਤਾਂ ਇਸ ਤਰ੍ਹਾਂ ਦੀ ਲੋੜ ਹੁੰਦੀ ਹੈ ਕਿ ਕੰਜ਼ੰਪਸ਼ਨ ਕਿੰਨੀ ਹੈ ਕੰਜ਼ੰਪਸ਼ਨ ਤੋਂ ਬਾਅਦ ਉਹਦੇ ਸਰੀਰਕ ਤੌਰ 'ਤੇ ਡਿਪੈਂਡੈਂਟ ਕਿੰਨੇ ਨੇ ਤੀਜੀ ਗੱਲ ਕਹਾਂ ਉਹਨਾਂ 'ਚੋਂ ਬਿਮਾਰ ਕਿੰਨੇ ਹੋ ਰਹੇ ਨੇ ਪੰਜਾਬ ਦੇ ਵਿੱਚ ਜੇ ਅਸੀਂ ਦੇਖੀਏ ਜਦ ਅਸੀਂ ਇਕੱਲੀ ਹੈਪੇਟਾਈਟਿਸ ਦੀ ਗੱਲ ਕਰ ਰਹੇ ਹਾਂ ਇੰਜੈਕਟੇਬਲ ਜਿਹੜੀਆਂ ਨੇ ਬਹੁਤ ਸਭ ਤੋਂ ਥੋੜ੍ਹੀਆਂ ਨੇ 85,000 ਬੰਦਾ ਏਮਜ਼ ਦੀ ਰਿਪੋਰਟ ਦੇ ਮੁਤਾਬਕ ਟੀਕੇ ਲਗਾਉਂਦਾ ਹੈ ਅਤੇ ਉਹ ਅੱਜ ਤਕਰੀਬਨ 70,000 ਬੰਦਾ ਹੈਪੇਟਾਈਟਿਸ ਸੀ ਦਾ ਪੰਜਾਬ 'ਚ ਸਰਕਾਰੀ ਹਸਪਤਾਲਾਂ 'ਚੋਂ ਇਲਾਜ ਕਰਾ ਰਿਹਾ ਹੈ ਸੋ ਉਹ ਆਪਣੇ ਆਪ 'ਤੇ ਇੱਕ ਬੜੀ ਵੱਡੀ ਗੰਭੀਰ ਚਿੰਤਾ ਦਾ ਵਿਸ਼ਾ ਵੀ 70,000 ਚਲੋ ਤੁਹਾਡਾ ਸਵਾਲ ਸੈਂਪਲ ਸਾਈਜ਼ 'ਤੇ ਹੈ ਕੁਮਨ ਸਾਹਿਬ ਸੈਂਪਲ ਸਾਈਜ਼ 'ਤੇ ਸਵਾਲ ਹੈਗਾ ਸਾਰਾ ਇਹਨਾਂ ਦੇ ਡਾਕਟਰ ਸਾਹਿਬ ਦੇ ਦੋ ਸਵਾਲ ਨੇ ਇੱਕ ਤਾਂ ਕਿ ਇਹ ਜਿਹੜਾ ਸੈਂਸਸ ਸਰਵੇ ਹੋਣਾ ਚਾਹੀਦਾ ਸੀ ਇਹ ਸੈਂਸਸ ਸਰਵੇ ਮਤਲਬ ਨਹੀਂ ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਅਤੇ ਅਸੀਂ ਐਕਸਟੈਂਟ ਬਿਲਕੁਲ ਸਟੱਡੀ ਨਹੀਂ ਕੀਤਾ ਕਿ ਕਿੰਨੇ ਓਪੀਓਇਡ ਡਿਪੈਂਡੈਂਟ ਨੇ ਕਿੰਨੇ ਹੈ ਬਾਕੀ ਜਿਹੜਾ ਸਾਡੇ ਕੋਲ 27 ਡਰੱਗਸ ਆਈਆਂ ਸਨ ਇਹਦੇ ਵਿੱਚ ਜਿਹੜੀਆਂ ਪ੍ਰੋਮੀਨੈਂਟ ਨੇ ਉਹ ਪ੍ਰੈਸ ਵਿੱਚ ਆਈਆਂ ਸੀ ਇਸ ਕਰਕੇ ਟਰਾਮਾਟੋਲ ਇਹ ਨਹੀਂ ਕਿਹਾ ਜਾ ਸਕਦਾ ਕਿ ਅਸੀਂ ਕਿਹਾ ਨਹੀਂ ਅਸੀਂ ਜਿਹੜੀਆਂ NDPS ਐਕਟ 'ਚ ਹੈ ਉਹ ਉਹਨੇ ਲਈਆਂ ਅਸੀਂ ਤਾਂ ਜਿਹੜਾ ਐਕਚੁਅਲ ਔਨ ਗਰਾਊਂਡ ਲੋਕ ਲੈ ਰਹੇ ਨੇ ਉਹਨਾਂ ਤੋਂ ਪੁੱਛਿਆ ਕਿ ਭਾਈ ਇਹ ਕੀ ਹੈ ਦੂਜੇ ਰਹੀ ਸੈਂਪਲ ਦੀ ਗੱਲ ਹਮੇਸ਼ਾ ਜਿਹੜਾ ਸੋਸ਼ਲ ਸਾਇੰਟਿਸਟ ਰਿਸਰਚ ਹੁੰਦੀ ਹੈ ਉਹ ਸੈਂਪਲ ਹੁੰਦਾ ਔਰ ਸੈਂਪਲ ਅਸੀਂ ਜਿਹੜਾ ਉਹ ਅਸੀਂ ਡਰੱਗ ਅਡਿਕਟਸ ਜਿਹੜੇ ਇਸ ਵੇਲੇ ਦਾਖਲ ਨੇ ਔਰ ਰੀਹੈਬਲੀਟੇਸ਼ਨ ਜਿਹੜਾ ਲੈ ਰਹੇ ਨੇ ਔਰ ਤੀਸਰਾ ਹਿਡਨ ਡਰੱਗ ਅਡਿਕਟ ਸਨੋਬਾਲ ਸੈਂਪਲਿੰਗ ਰਾਹੀਂ ਕੀਤਾ ਹੈ ਔਰ ਜਿਹੜਾ ਡਾਕਟਰ ਸਾਹਿਬ ਕਹਿ ਰਹੇ ਨੇ 1566 ਅਸੀਂ 2706 ਸਾਡੇ ਰਿਸਪੋਂਡੈਂਟ ਨੇ ਔਰ 2706 ਦੇ ਵਿੱਚੋਂ ਅਸੀਂ ਜਿਹੜਾ ਹੈ ਉਹ 570 ਇਨ ਪੇਸ਼ੈਂਟ 380 ਫਾਲੋਅਪ ਹੈ 190 ਹਿਡਨ ਨੇ 616 ਨੌਨ ਅਡਿਕਟਸ ਨੇ 46 ਕੇਸ ਸਟੱਡੀਜ਼ ਨੇ ਇਹਦੇ ਵਿੱਚ ਕੇਸ ਸਟੱਡੀਜ਼ ਸਾਡੇ ਬਹੁਤ ਇੰਪੋਰਟੈਂਟ ਹੁੰਦੀਆਂ ਨੇ ਔਰ 83 FGD ਕੀਤੀਆਂ ਜਿਹਦੇ ਵਿੱਚ 710 ਪਾਰਟੀਸਪੈਂਟ ਸੀ ਸੋ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਓਬਜੈਕਟਿਵ ਹੈ ਉਹਨੂੰ ਸਮਝਣ ਦੀ ਲੋੜ ਹੈ ਅਸੀਂ ਤਾਂ ਬਿਮਾਰੀ ਦੇ ਇਹ ਦੇਖਣਾ ਚਾਹੁੰਦੇ ਕਿ ਬਿਮਾਰੀ ਹੈ ਕਿਉਂ ਕਿੰਨੀ ਕਿਸ ਹੱਦ ਤੱਕ ਉਹ ਏਮਸ ਨੇ ਕਰ ਦਿੱਤੀ ਓਪੀਓਇਡ ਡਿਪੈਂਡੈਂਟ ਦੂਜਾ ਅਸੀਂ ਜਿਹੜਾ ਅਲਕੋਹਲ ਹੈ ਉਹਦੇ ਵਿੱਚ ਨਹੀਂ ਲਈ ਕਿਉਂਕਿ NDPS ਐਕਟ ਦੇ ਵਿੱਚ ਨਹੀਂ ਹੈ ਅਲਕੋਹਲ NDPS ਐਕਟ ਵਿੱਚ ਨਹੀਂ ਹੈ ਪਰ ਤੁਸੀਂ ਅਲਕੋਹਲ ਨੂੰ ਨਸ਼ਾ ਮੰਨਦੇ ਹੋ ਨਹੀਂ ਨਹੀਂ ਸਾਡੇ ਮੰਨਣ ਜ ਨਸ਼ਾ ਤਾਂ ਹੈ ਹੀ ਹਾਂ ਨਸ਼ਾ ਹੈ ਨਾ ਚਲੋ NDPS ਐਕਟ ਦੇ ਤਹਿਤ ਨਹੀਂ ਹੈਗਾ ਉਹਨਾਂ ਨੇ ਨਹੀਂ ਲਿੱਤਾ ਪ੍ਰਸਮਜੀਤ ਸਿੰਘ ਇੱਕ ਇਹਨਾਂ ਨੇ ਪਿੰਡਾਂ ਦੇ ਹਾਲਾਤ ਦੱਸੇ ਹੈਗੇ ਕਿ ਨਸ਼ਾ ਦੇ ਪੀੜਤਾਂ 'ਚੋਂ ਜ਼ਿਆਦਾਤਰ ਪੇਂਡੂ ਖੇਤਰ ਨਾਲ ਸੰਬੰਧਿਤ ਹੈ 54% ਨਸ਼ਾ ਪੀੜਤਾਂ ਦਾ ਪਿਛੋਕੜ ਪੇਂਡੂ ਹੈ ਅਕਸਰ ਇਹ ਡਿਬੇਟ ਦੇ ਵਿੱਚ ਆਉਂਦਾ ਕਿ ਪਿੰਡਾਂ ਨੂੰ ਹਮੇਸ਼ਾ ਜਿਹੜਾ ਕਟਹਿਰੇ 'ਚ ਖੜਾ ਕੀਤਾ ਜਾਂਦਾ ਇਹ ਰਿਪੋਰਟ ਵੀ ਪਿੰਡਾਂ ਨੂੰ ਕਟਹਿਰੇ 'ਚ ਖੜਾ ਕਰ ਰਹੀ ਹੈ ਅਤੇ ਉਹਦੀ ਵਜ੍ਹਾ ਜਿਹੜੀ ਪੜ੍ਹਾਈ ਵੀ ਨਾਲ ਦੱਸੀ ਗਈ ਹੈ ਇੱਥੇ ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਨੀ ਚਾਹਾਂਗਾ ਉਹ ਇਹ ਹੈ ਕਿ ਸਾਡਾ ਜਿਹੜਾ ਸੈਂਪਲ ਹੈ ਉਹ ਡਰੱਗ ਅਡਿਕਟਸ ਦਾ ਹੈ ਜਿਹੜਾ ਸਾਡੇ ਅਸੀਂ ਕੀਤਾ ਹੈ ਸੋ ਆਊਟ ਆਫ ਡਰੱਗ ਅਡਿਕਟਸ ਜਿਹੜੇ ਨੇ ਉਹ ਨੇ ਸ਼ਹਿਰਾਂ ਦੇ 38% ਇਸ ਰਿਪੋਰਟ ਇਹ ਆ ਗਿਆ ਸ਼ਹਿਰਾਂ ਚ ਜ਼ਿਆਦਾ ਹੈ
ਨਸ਼ਾ ਸ਼ਹਿਰਾਂ 'ਚ ਜ਼ਿਆਦਾ ਆ ਉਹ ਮੇਰਾ ਖਿਆਲ ਸਲਾਮ ਵਗੈਰਾ ਵਗੈਰਾ ਵੀ ਹੋਣਗੇ ਉਹਦੇ 'ਚ ਆਉਂਦਾ ਹੋਊਗਾ ਜਿੱਥੇ ਜ਼ਿਆਦਾ ਹੈ ਪਰ ਉਹਦੇ ਨਾਲੋਂ ਜ਼ਿਆਦਾ ਇਹ ਤਾਂ ਪੈਸੇ ਵਾਲਿਆਂ ਦਾ ਰਿਪੋਰਟ ਵਿੱਚ 46% ਨਛੇੜੀਆਂ ਦਾ ਪਿਛੋਕੜ ਸ਼ਹਿਰੀ ਦੱਸਿਆ ਹਾਂ ਤੇ ਕਿਉਂਕਿ ਅਰਬਨ ਪਾਪੂਲੇਸ਼ਨ ਤੇ ਘੱਟ ਹੈ ਤੇ 46% ਜ਼ਿਆਦਾ ਹੈ ਚਲੋ ਠੀਕ ਹੈ ਮੈਂ ਤੁਹਾਡੀ ਤੁਹਾਡੀ ਗੱਲ ਨੂੰ ਅੱਗੇ ਵਧਾ ਰਿਹਾ ਠੀਕ ਹੈ ਚਲੋ ਸ਼ਹਿਰਾਂ 'ਚ ਨਸ਼ਾ ਜ਼ਿਆਦਾ ਪਿੰਡਾਂ 'ਚ ਘੱਟ ਹੈ ਜੇ ਆਪਾਂ ਪਰਸੈਂਟੇਜ ਕੱਢੀਏ ਪਾਪੂਲੇਸ਼ਨ ਹਿਸਾਬ ਨਾਲ ਚਲੋ ਠੀਕ ਹੈ ਦੂਸਰੀ ਗੱਲ ਜਿਹੜੀ ਹੈ ਨਾ ਇਹ ਦੇਖੋ ਪਹਿਲੀ ਗੱਲ ਤਾਂ ਸਭ ਤੋਂ ਜਿਹੜੀ ਬਦਮਾਸ਼ੀ ਹੈ ਸਾਰੀ ਗੱਲ ਦੇ ਵਿੱਚ ਨਸ਼ਾ ਕੀ ਹੈ ਹੁਣ ਤੰਬਾਕੂ ਨੂੰ ਤੁਸੀਂ ਨਸ਼ਾ ਮੰਨਦੇ ਆ ਕਿ ਨਹੀਂ ਮੰਨਦੇ ਉਹਦੇ ਨਾਲ ਬਥੇਰਾ ਕੈਂਸਰ ਹੁੰਦਾ ਬਹੁਤੇ ਮੰਨਦੇ ਹੀ ਨਹੀਂ ਹੈਗੇ ਤੰਬਾਕੂ ਜਿੰਨਾ ਮਰਜ਼ੀ ਆ ਓਪਨਲੀ ਵੇਚੀ ਜਾਂਦੇ ਆ ਸੜਕਾਂ ਦੇ ਖੜੇ ਹਾਲਾਂਕਿ ਬੈਂਡ ਆ ਇੱਥੇ ਚੰਡੀਗੜ੍ਹ 'ਚ ਜਿੰਨਾ ਮਰਜ਼ੀ ਲੈ ਲਓ ਇਹ ਬੈਨ ਆ ਉਹਦੇ ਬਾਵਜੂਦ ਵਿਕਦਾ ਸਾਰਿਆਂ ਦੇ ਸਾਹਮਣੇ ਵਿਕਦਾ ਮੈਂ ਐਂਟੀ ਤੰਬਾਕੂ ਸੈੱਲ ਦੇ ਵਿੱਚ ਸੀਗਾ ਮੈਨੂੰ ਤਾਂ ਪਤਾ ਸੀ ਵੀ ਕੀ ਸਾਰਾ ਕੁਝ ਹੋ ਰਿਹਾ ਦਾਰੂ ਨੂੰ ਨਸ਼ਾ ਨਹੀਂ ਮੰਨਦੇ ਕਿਉਂਕਿ ਉਹਦੇ 'ਚੋਂ ਪੈਸੇ ਕਮਾਉਣੇ ਆ ਸਰਕਾਰਾਂ ਨੇ ਇਸ ਕਰਕੇ ਤੁਸੀਂ ਕਰੀ ਚੱਲੋ ਇਸ ਕਰਕੇ ਪਹਿਲੀ ਤਾਂ ਗੱਲ ਹੈ ਕਿ ਇਹ ਡਿਫਾਈਨਿੰਗ ਵੇ ਕ੍ਰਾਈਟੀਰੀਆ ਜਿਹੜਾ ਹੈ ਬੜਾ ਡਿਫੈਕਟਿਵ ਆ ਜੋ ਇਹਨਾਂ ਨੂੰ ਸੂਟ ਕਰਦਾ ਉਹਦੇ ਮੁਤਾਬਕ ਇਹਨਾਂ ਨੇ ਕੀਤਾ ਕਾਨੂੰਨ ਦੇ ਮੁਤਾਬਕ ਇਹ ਉਸ ਨੂੰ ਸ਼ਰਾਬ ਨੂੰ ਨਸ਼ੇ ਵਿੱਚ ਸ਼ਾਮਲ ਕਰ ਸਕਦੇ ਸੀ ਐਨਡੀਪੀਐਸ ਐਕਟ ਤੋਂ ਬਾਹਰ ਜਾ ਕੇ ਦੇਖੋ ਜੇ ਤਾਂ ਸਮਾਜਿਕ ਤੌਰ ਤੇ ਕਰਨਾ ਇਹਨਾਂ ਨੂੰ ਗਾਈਡਲਾਈਨਸ ਨਹੀਂ ਇਹਨਾਂ ਨੂੰ ਆਈਸੀਐਸਆਰ ਦੀਆਂ ਮੈਂਡੇਟ ਸਾਡੇ ਕੋਲ ਕੋਈ ਗਾਈਡਲਾਈਨਸ ਨਹੀਂ ਦੂਜੀ ਗੱਲ ਜਿਹੜੀ ਹੈ ਨਾ ਬਹੁਤ ਜ਼ਿਆਦਾ ਡਿਬੇਟਸ ਕਰਕੇ ਸ਼ਸ਼ੀਕਾਂਤ ਜੀ ਡਾਕਟਰ ਪਿਆਰੇਲਾਲ ਜੀ ਚਲੋ ਘੁੰਮਣ ਸਾਹਿਬ ਤੇ ਕਿਉਂਕਿ ਸਟੱਡੀ ਕਰਕੇ ਆਏ ਆ ਸਾਡਾ ਤੇ ਬਥੇਰਾ ਇਹਦੇ ਚ ਨਾ ਕਾਣ ਹੋਇਆ ਹੋਇਆ ਮੈਂ ਸੋਚ ਕੇ ਇਸ ਗੱਲ 'ਤੇ ਸਿੱਟੇ 'ਤੇ ਪਹੁੰਚਾ ਪਹਿਲਾਂ ਸਟੱਡੀ ਬਾਰੇ ਸੋਰੀ ਨਿੱਕੀ ਜਿਹੀ ਗੱਲ ਜ਼ਰੂਰ ਹੈਗੀ ਆ ਇਹ ਬਿਲਕੁਲ ਇਹਨਾਂ ਦੀ ਗੱਲ ਠੀਕ ਹੈ ਕਿ ਜੇ ਦੋ ਗੱਲਾਂ ਅਲੱਗ ਅਲੱਗ ਸਮਝਣੀ ਚਾਹੀਦੀ ਆ ਇਹਨਾਂ ਨੇ ਪੈਟਰਨ ਲੱਭਿਆ ਆ ਔਰ ਪੈਟਰਨ ਜਿਹੜੇ ਆਲਰੇਡੀ ਪੇਸ਼ੈਂਟ ਆ ਉਹਨਾਂ ਦੇ ਸੈਂਪਲ ਤੋਂ ਲੈ ਕੇ ਜਿਹੜਾ ਕੀਤਾ ਆ ਅਸੀਂ ਕੀ ਲੱਭ ਰਹੇ ਹਾਂ ਕਿ ਕਿੰਨਾ ਐਕਸਟੈਂਟ ਜਿਹੜਾ ਨਸ਼ੇ ਕਿੰਨੀ ਕਿਸਮ ਦੇ ਨਸ਼ੇ ਔਰ ਕਿੰਨੇ ਫੈਲੇ ਹੋਏ ਆ ਉਹ ਤਾਂ ਪਤਾ ਲੱਗਦਾ ਹੁੰਦਾ ਹੈ ਜੇ ਅਸੀਂ ਘੱਟੋ ਘੱਟ ਜੇ ਹੁਣ ਪੰਜਾਬ ਵਰਗੇ ਕਰਨੇ ਆ ਤਾਂ 25-30 ਪਿੰਡਾਂ ਦਾ ਤਾਂ ਕਰਦੇ ਜਾਂ 2-4 ਸ਼ਹਿਰਾਂ ਦਾ ਕਰਦੇ ਫਿਰ ਉਹਦਾ ਪ੍ਰੋਪਰ ਸੈਂਪਲ ਲੈਂਦੇ ਫਿਰ ਉਹ 'ਚ ਤੁਹਾਨੂੰ ਅੰਦਾਜ਼ਾ ਇੱਕ ਜ਼ਰੂਰ ਲੱਗ ਸਕਦਾ ਇਹ 25-30 ਪਿੰਡਾਂ ਤੋਂ ਕਿੱਦੇ ਜ਼ਿਆਦਾ ਹੈ ਚਲੋ ਨਹੀਂ ਤੁਹਾਡੇ ਤਾਂ 50 ਸਟੇਟਾਂ ਦਾ ਨਾ ਇੱਕ ਮਿੰਟ ਅਸੀਂ 570 ਹਾਊਸ ਹੋਲਡ ਸਟੱਡੀ ਕੀਤੇ ਨੇ ਪਿੰਡਾਂ ਦੇ ਔਰ ਨਾਲ 380 ਫਾਲੋ ਅਪ ਦੇ ਹਾਊਸ ਹੋਲਡ ਸਟੱਡੀ ਕੀਤੀ ਇਹ ਨਹੀਂ ਅਸੀਂ ਪਿੰਡ ਵੀ ਸਿਲੈਕਟ ਕੀਤੇ ਨੇ ਸ਼ਹਿਰ ਵੀ ਸਿਲੈਕਟ ਸਰ ਤੁਹਾਡੀ ਗੱਲ ਮੰਨ ਲਈ ਪਰ ਕੁੱਲ ਮਿਲਾ ਕੇ 50 ਸਟੇਟਾਂ ਦੇ ਤੁਸੀਂ ਕੀ ਕਰਦੇ ਅਸੀਂ ਕੀਤੇ ਨੇ ਸੈਂਸਸ ਕਰਦੇ ਮੈਂ ਪਿੰਡ ਦਾ ਕਹਿਣਾ ਇਹ ਨਹੀਂ ਮੈਂ ਕਹਿੰਦਾ ਕਿ ਪਿੰਡ ਦੇ ਵਿੱਚੋਂ ਸੈਂਪਲ ਲੈਂਦੇ ਪਿੰਡ ਚੋਂ ਲਿਆ ਪਿੰਡ ਦੇ ਸੈਂਪਲ ਲਿਆ ਨਾ ਤੁਸੀਂ ਚਲੋ ਛੱਡ ਦਿਓ ਨਹੀਂ ਅਸੀਂ ਪੇਸ਼ੈਂਟਸ ਰਾਹੀਂ ਪਿੰਡ ਪਹੁੰਚੇ ਆ ਉਹ ਸਰ ਮੈਂ ਤੁਹਾਡੀ ਗੱਲ ਦੀ ਸਮਝ ਸਰ ਤੁਸੀਂ ਜੇ ਮੈਥਡੋਲੋਜੀ ਪੜ੍ਹਦੇ ਪੜਾਉਨੇ ਆ ਮੈਂ ਵੀ ਸਾਰੀ ਉਮਰ ਇਹੋ ਕੁਝ ਕੀਤਾ ਮੈਂ ਤੁਹਾਡੀ ਗੱਲ ਨੂੰ ਸਮਝ ਰਿਹਾ ਮੈਂ ਬ੍ਰੇਕ ਲੈ ਲਾਂ ਜੇ ਪਰ ਰਸਮਜੀ ਸਿੰਘ ਮੇਰਾ ਇੰਨਾ ਹੀ ਕਹਿਣਾ ਹੈ ਕਿ ਉਹ ਦੇਖੋ ਇੱਕ ਗੱਲ ਮੋਟੇ ਤੌਰ ਤੇ ਜਿਹੜੀ ਸਮਝਣ ਵਾਲੀ ਗੱਲ ਆ ਕਿ ਇਨਸਫੀਸ਼ੀਐਂਟ ਸੈਂਪਲ ਆ ਔਰ ਉਹਦਾ ਪਰਪਸ ਹੋ ਰਿਹਾ ਜਿਹੜੀ ਅਸੀਂ ਗੱਲ ਲੱਭ ਰਹੇ ਆ ਉਹਦਾ ਪਰਪਸ ਉਹ ਦੂਜੇ ਢੰਗ ਨਾਲ ਕੈਚ ਹੋਣਾ ਸੀ ਇਸ ਢੰਗ ਨਾਲ ਕੈਚ ਉਹ ਹੋ ਹੀ ਨਹੀਂ ਸੀ ਸਕਦਾ ਸਿਰਫ ਸੈਂਸਸ ਨਾਲ ਹੋ ਸਕਦਾ ਚਲੋ ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਪੜ੍ਹਾਈ ਦਾ ਕਿੰਨਾ ਅਸਰ ਹੈਗਾ ਜੋ ਬੰਦਾ ਨਸ਼ੇੜੀ ਹੁੰਦਾ ਹੈਗਾ ਜਾਂ ਬੱਚਾ ਨਸ਼ੇੜੀ ਹੁੰਦਾ ਨੌਜਵਾਨ ਨਸ਼ੇੜੀ ਹੁੰਦਾ ਪਰ ਇਹ ਸਭ ਦੇ ਵਿਚਾਲੇ ਜੇ ਨਸ਼ੇੜੀ ਹੁੰਦਾ ਹੈ ਤਾਂ ਉਹਦੀ ਵਜ੍ਹਾ ਕੀ ਹੈਗੀ ਹੈ ਵਜ੍ਹਾ ਇਸ ਰਿਪੋਰਟ ਵਿੱਚ ਦੱਸੀ ਗਈ ਹੈਗੀ ਹੈ ਪਿੰਡਾਂ ਦੀ ਵਜ੍ਹਾ ਕਿਹੜੀ ਹੋ ਸਕਦੀ ਹੈ ਅਤੇ ਸ਼ਹਿਰਾਂ ਦੀ ਵਜ੍ਹਾ ਕਿਹੜੀ ਹੋ ਸਕਦੀ ਹੈ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਇਹ ਸਮਝਣਾ ਜ਼ਰੂਰ ਹੈ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਜਦੋਂ ਕਿਸੇ ਦੀ ਅਰਥੀ ਉੱਡਦੀ ਹੈਗੀ ਆ ਜਵਾਨ ਬੱਚੇ ਦੀ ਜਵਾਨ ਦੀ ਤਾਂ ਉਦੋਂ ਦੁੱਖ ਹੁੰਦਾ ਅਤੇ ਉਸ ਦੁੱਖ ਦੇ ਵਿਚਾਲੇ ਸਿਆਸਤ ਨੂੰ ਪਤਾ ਨਹੀਂ ਕਿਹੜਾ ਦਰਦ ਮਹਿਸੂਸ ਹੁੰਦਾ ਜਿਹੜਾ ਉਹ ਸਵਾਲ ਹੈ ਜਿਹੜਾ ਉਹ ਹਮੇਸ਼ਾ ਟਾਲ ਦਿੰਦੀ ਹੈ ਪਰ ਅਸੀਂ ਸਵਾਲ ਪੁੱਛਾਂਗੇ ਜ਼ਰੂਰ ਕ੍ਰੇਡ ਦੀ ਸਰਵੇਖਣ ਰਿਪੋਰਟ ਦੇ ਅੰਕੜੇ ਕਿਹੜੇ ਭਵਿੱਖ ਨੂੰ ਬਿਆਨ ਕਰ ਰਹੇ ਆ ਇੱਕ ਛੋਟਾ ਜਿਹਾ ਜਵਾਬ ਦੇ ਦਿਓ ਪਹਿਲਾਂ ਕੁਮਲ ਸਾਹਿਬ ਮੈਂ ਚਰਚਾ ਕੇ ਵਧਾਉਂਦੀ ਹਾਂ ਸ਼ਹਿਰਾਂ ਦੇ ਵਿੱਚ ਜਿਹੜੇ ਨਸ਼ੇੜੀ ਬੰਦੇ ਉਹਨਾਂ ਦੀ ਵਜ੍ਹਾ ਕੀ ਰਹਿੰਦੀ ਹੈ ਦੇਖੋ ਜਿਹੜੇ ਵੀ ਸ਼ਹਿਰਾਂ ਦੇ ਔਰ ਪਿੰਡਾਂ ਦੇ ਇੱਕ ਬਹੁਤ ਵੱਡਾ ਇੰਪੋਰਟੈਂਟ ਫੈਕਟਰ ਜਿਹੜਾ ਸਾਹਮਣੇ ਆਇਆ ਪੀਅਰ ਪ੍ਰੈਸ਼ਰ ਤੇ ਉਹਦਾ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਰ ਪਿੰਡਾਂ ਵਿੱਚ ਖੇਤੀ ਦੀਆਂ ਮੁਸ਼ਕਲਾਂ ਤੇ ਬੇਰੋਜ਼ਗਾਰੀ ਉਹ ਮੈਂ ਦੱਸਦਾ ਨਾ ਅਗਰੇਰੀਅਨ ਕ੍ਰਾਈਸਿਸ ਸਾਡੇ 'ਚ ਆਇਆ ਠੀਕ ਹੈ ਅਨਇੰਪਲਾਇਮੈਂਟ ਤੇ ਈਜ਼ੀ ਮਨੀ ਆਇਆ ਈਜ਼ੀ ਅਵੇਲੇਬਿਲਿਟੀ ਆਫ ਡਰੱਗਸ ਡੋਰ ਸਟੈਪਸ ਤੇ ਡਰੱਗਸ ਜਾ ਰਹੀਆਂ ਨੇ ਕ੍ਰੋਸ ਬਾਰਡਰ ਇਹਨਾਂ ਦਾ ਸਰਕਾਰ ਕਸੂਰਵਾਰ ਹੈ ਨਾ ਦੇਖੋ ਜੇ ਈਜ਼ੀ ਮਿਲ ਰਹੀ ਹੈ ਡਰੱਗ ਤਾਂ ਉਹ ਸਰਕਾਰ ਕਸੂਰਵਾਰ ਹੈ ਨਾ ਨੈਚੁਰਲੀ ਤੁਹਾਡੀ ਰਿਪੋਰਟ ਇਹ ਕਹਿ ਰਹੀ ਹੈ ਨਾ ਠੀਕ ਹੈ ਨੈਚੁਰਲੀ ਡਟ ਕਰਕ ਮੈਂ ਛੋਟੀਆਂ ਦੋ ਗੱਲਾਂ ਕਹਾਂਗਾ ਇੱਕ ਤਾਂ ਪਰਪਸ ਜਿਹੜਾ ਮਰਜ਼ੀ ਹੋਵੇ ਜਦ ਮੈਂ ਕਿਉਂ ਕਹਿਣਾ ਜਦ ਵੀ ਕੋਈ ਵੀ ਸਟੱਡੀ ਕਰੀ ਜਾਂਦੀ ਹੈ ਕੋਈ ਵੀ ਅਧਿਐਨ ਕਰਿਆ ਜਾਂਦਾ ਉਹਦਾ ਪਰਪਸ ਇਹ ਹੈ ਵੀ ਉਹ ਪ੍ਰੈਕਟੀਕਲੀ ਐਪਲੀਕੇਬਲ ਹੋਵੇ ਉਸ ਪ੍ਰੋਬਲਮ ਨੂੰ ਸੋਲਵ ਕਰਨ 'ਚ ਜੇ ਉਹ ਨਹੀਂ ਹੈਲਪ ਕਰਦਾ ਜਾਂ ਉਹ ਕਨਫਿਊਜ਼ਨ ਕ੍ਰੀਏਟ ਕਰਦਾ ਹੈ ਤਾਂ ਮੈਂ ਸਮਝਦਾ ਵੀ ਉਹ ਸਟੱਡੀ ਹੁਣ ਇਹਦੇ ਵਿੱਚ ਤੁਸੀਂ ਕਨਫਿਊਜ਼ ਹੋ ਰਹੇ ਹੋ ਨਹੀਂ ਨਹੀਂ ਮੈਂ ਕੋਈ ਨਹੀਂ ਮੈਂ ਸਟੱਡੀ ਦੀ ਮੈਥੋਡੋਲੋਜੀ ਜਾਣਾ ਨਹੀਂ ਚਾਹੁੰਦਾ ਪਰ ਫਿਰ ਵੀ ਮੈਂ ਕਹਾਂਗਾ ਇੱਕ ਪੰਜਾਬ ਦੀ ਸਟੇਟ ਦੇ 8 ਜ਼ਿਲ੍ਹੇ ਨੇ ਬਾਕੀ 4 ਸਟੇਟਾਂ ਦੇ ਜਿਹਦੇ 'ਚ ਕਿਸੇ 'ਚ ਜ਼ਿਆਦਾ ਜ਼ਿਲ੍ਹੇ ਕਿਸੇ 'ਚ ਥੋੜ੍ਹੇ ਜ਼ਿਲ੍ਹੇ ਉਹਦੇ ਹਰੇਕ ਦੇ ਦੋ
ਇਹ ਆਪਣੇ ਆਪ 'ਚ ਐਂ ਲੱਗਦਾ ਹੈ ਵੀ ਕਿਵੇਂ ਜਿਹੜੀ ਚੋਣ ਕਰੀ ਹੋਊਗੀ। ਮੈਂ ਕੋਈ ਟੈਕਨੀਕਲਟੀ 'ਚ ਨਹੀਂ ਜਾ ਰਿਹਾ ਵੀ ਇਹ ਜਿਹੜੀ ਚੋਣ ਹੈ ਇਹ ਕਿਸ ਤਰ੍ਹਾਂ ਕਿਵੇਂ ਹੈ, ਇਹ ਬੜੀ ਵੱਡੀ ਗੱਲ ਹੈ, ਬੜਾ ਸਵਾਲ ਹੈ। ਦੂਜੀ ਗੱਲ, ਹਰਿਆਣੇ ਦੇ ਵਿੱਚ ਤਕਰੀਬਨ ਜਿੰਨੀ ਏਮਸ ਦੀ ਰਿਪੋਰਟ ਆ ਉਹ ਇਹਨਾਂ ਦੇ ਸਾਹਮਣੇ ਉਦੋਂ ਪਹਿਲੀ ਵੀ ਹੈਗੀ ਸੀ ਜਦ ਇਹਨਾਂ ਨੇ ਕਰਿਆ, ਉਦੋਂ ਐਟਲੀਸਟ ਪਹਿਲੀ ਰਿਪੋਰਟ ਹੈਗੀ ਸੀ। ਸੋ ਉਹਦੇ ਵਿੱਚ ਹਰਿਆਣਾ ਜਿਹੜਾ ਹੈ ਜਿਸ ਤਰ੍ਹਾਂ ਦੀ ਆਬਾਦੀ ਜਿੰਨੀ ਕੁ ਘੱਟ ਹੈ ਉਸੇ ਹਿਸਾਬ ਨਾਲ ਹੀ ਉੱਥੇ ਨਸ਼ੇ ਘੱਟ ਨੇ। ਪੰਜਾਬ ਦੇ ਤਕਰੀਬਨ 8 ਲੱਖ ਡਿਪੈਂਡ ਓਪੀਏ ਡਿਪੈਂਡੈਂਟ ਹੈ, ਹਰਿਆਣਾ 6 ਲੱਖ ਤੇ ਉਹ ਉਸੇ ਤੇ ਬਰਾਬਰ ਜਿਹੀ ਹੈ, ਬਰਾਬਰ ਜਿਹੀ ਹੈ। ਸੋ ਇਹ ਕੱਲਾ ਓਪੀਏ ਦੀ ਨਹੀਂ, ਸ਼ਰਾਬ ਦੇ ਉੱਤੇ ਵੀ ਉਹੀ ਕੁਛ ਹੈ। ਪੰਜਾਬ ਜਿਹੜਾ ਹੈ ਤੀਜੇ ਕੁ ਨੰਬਰ 'ਤੇ ਹੈ ਤਕਰੀਬਨ, ਇੱਕ ਉਹਦੇ ਵਿੱਚ ਤਾਂ ਉੱਪਰ ਯੂਪੀ ਆ, ਫਿਰ ਹਰਿਆਣਾ, ਫਿਰ ਪੰਜਾਬ ਆਉਂਦਾ। ਨਹੀਂ, ਹਰਿਆਣਾ ਥੱਲੇ ਹੈ। ਉਹ ਮੈਨੂੰ ਦੇਖੀ ਨਹੀਂ, ਮੈਂ ਯਾਦ ਨਹੀਂ ਕਿਸੇ 'ਚ, ਕਿਸੇ ਇੱਕ ਆਈਟਮ 'ਚ ਕੇਰਲਾ ਸਭ ਤੋਂ ਉੱਪਰ ਤੇ ਇੱਕ ਆਈਟਮ 'ਚ ਹੈ ਕਿਸੇ 'ਚ। ਉਹ ਕੀ ਹੈ ਪੰਜਾਬ, ਜਿਵੇਂ ਹਾਂ ਇਨਹੇਲੇਸ਼ਨ ਹੈ, ਸ਼ਾਇਦ ਇਨਹੇਲੇਸ਼ਨ ਕੋਈ ਪੰਜਾਬ 'ਚ ਹੈ ਹੀ ਨਹੀਂ। ਸੋ ਉਹਦੇ ਵਿੱਚ ਜਿਹੜਾ ਜਿਹੜੀ ਸਾਨੂੰ ਦੇਖਣ ਦੀ ਲੋੜ ਹੈ ਉਹ ਇਹ ਹੈ ਕਿ ਜਿਹੜੇ ਇਹ ਨਸ਼ੇ ਨੇ ਇਹ ਨੌਜਵਾਨ ਲੈ ਰਹੇ ਨੇ, ਹੁਣ ਇਹਦੇ 'ਚ ਜਿਵੇਂ ਆਇਆ ਵੀ ਜੀ ਜਿਹੜੇ 73% ਜਿਹੜੇ ਨਸ਼ੇ ਨੇ ਉਹ 20 ਤੋਂ 30 ਸਾਲ ਦੇ ਸ਼ਾਇਦ ਉਮਰ ਦੇ ਵਿੱਚ ਸ਼ੁਰੂ ਹੁੰਦੇ ਨੇ ਕਿ ਕਿਵੇਂ, ਕਿਉਂਕਿ ਰਿਪੋਰਟ 65% ਪੀੜਤ ਹੈ ਜਿਹੜੇ ਉਹ 15 ਤੋਂ 20 ਸਾਲ 15 ਤੋਂ 20 ਸਾਲ ਦੀ ਉਮਰ 'ਚ 65% ਨਸ਼ੇ ਦੀ ਸ਼ੁਰੂਆਤੀ ਗੱਲ ਸਰਕਾਰੀ ਸ਼ੁਰੂਆਤੀ ਹੈ ਨਾ। ਸਵਾਲ ਇਹ ਹੈ, ਅਸੀਂ ਅਕਸਰ ਦੋ ਚੀਜ਼ਾਂ ਲਈਆਂ ਨੇ, ਇੱਕ ਮਿੰਟ ਜੀ, ਮੈਨੂੰ ਤਾਂ ਸ਼ੁਰੂਆਤ ਇੱਕ ਇਸ ਵੇਲੇ ਜਿਹੜੇ ਉਹਨਾਂ ਦੀ ਜਿਸ ਵਟੇ ਸੀ ਜਿਹੜੇ ਇਸ ਵੇਲੇ ਦੀ ਏਜ ਹੈ ਉਹ 30 ਤੱਕ ਲਿਮਿਟ ਨਹੀਂ ਹੋ ਸਕਦੀ, ਉਹ ਉੱਪਰ ਦੇ ਵੀ ਲੈ ਰਹੇ ਨੇ। ਤੇ ਨਹੀਂ ਨਹੀਂ, ਮੈਂ ਇਹ ਕਹਿ ਰਿਹਾ ਕਿ ਵੀ ਜਿਹੜੇ 15 ਤੋਂ 35 ਸਾਲ ਨਾ ਬਣਾਈਏ, ਠੀਕ ਹੈ ਤੁਹਾਡੀ ਗੱਲ, ਮੇਰਾ ਇਸ਼ੂ ਇਹ ਹੈ ਕਿਉਂਕਿ ਰਿਪੋਰਟ ਸਾਰੀ ਹੈ ਨਹੀਂ ਸੀ ਇਸ ਕਰਕੇ ਤੇ ਕਮੈਂਟਰੀ ਕਰਨੀ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਛੋਟੀ ਜਿਹੀ ਗੱਲ, ਉਹ ਇਹ ਹੈ ਕਿ ਨਸ਼ਿਆਂ ਦੇ ਉੱਤੇ ਮਲਟੀਪ੍ਰੋਂਗ ਅਟੈਕ ਤੋਂ ਬਿਨਾਂ ਜਿਹੜਾ ਵੀ ਉਹਦੀ ਤੁਸੀਂ ਕੱਢੀ ਐਕਸਟੈਂਟ ਦਾ ਸਵਾਲ ਨਹੀਂ ਹੈ। ਹੁਣ ਜਿਵੇਂ ਉਹਨਾਂ ਨੂੰ ਬਿਮਾਰੀਆਂ ਕਿੰਨੀਆਂ ਨੂੰ ਹੁੰਦੀਆਂ ਨੇ, ਉਹ ਤਾਂ ਬਿਮਾਰੀ ਤਾਂ ਇੱਕ ਵਿਅਕਤੀਗਤ ਹੀ ਹੋਣੀ ਹੈ ਨਾ, ਜਿਹਨੂੰ ਨਸ਼ਾ ਲੈਂਦਾ ਉਹਦੀ ਬਿਮਾਰੀ ਦੇਖਣੀ ਹੈ, ਉਹ ਵੀ ਬੜੀ ਵੱਡੀ ਵਿਸ਼ਾਲ ਸਟੱਡੀ ਦੀ ਲੋੜ ਹੈ। ਕਿਉਂਕਿ ਇੰਨੇ ਸਾਡੇ ਸਾਹਮਣੇ ਜਿਹੜੇ ਜੇ 70,000 ਨੂੰ ਹੈਪੇਟਾਈਟਸ ਸੀ ਹੁੰਦਾ ਹੈ ਤਾਂ ਫਿਰ ਸੀਰੀਅਸ ਮੈਟਰ ਹੈ ਉਹ। ਸੋ ਇਸ ਕਰਕੇ ਜਿਹੜੇ ਨੇ ਪੜ੍ਹਾਈ ਦਾ ਕਾਰਨ ਦੱਸਿਆ ਹੈਗਾ, ਪੜ੍ਹਾਈ ਦਾ ਬਹੁਤ ਵੱਡਾ ਕਾਰਨ ਹੈ। ਕਿਵੇਂ ਜੇ ਜਿਹੜੇ ਪੜ੍ਹਦੇ ਨੇਗੇ ਉਹ ਜ਼ਿਆਦਾ ਨਸ਼ੇ ਕਰਦੇ ਆ? ਇਹ ਤਾਂ ਇਹਨਾਂ ਦੇ ਕਹਿਣ ਦੀ ਗੱਲ ਹੈ, ਇਹ ਤਾਂ ਸਾਰੇ ਯੂਨੀਵਰਸਿਟੀ ਦੇ ਵਿੱਚ ਅੱਜ ਅਖਬਾਰ ਪੜ੍ਹਾਈ ਦਾ ਕੋਈ ਤਾਲੁਕ ਨਹੀਂਗਾ ਨਸ਼ੇ ਦਾ, ਪੜ੍ਹਾਈ ਨਾਲ ਕੋਈ ਨਹੀਂ। ਬਲਕਿ ਮੈਂ ਤਾਂ ਕਹਿੰਦਾ ਪੜ੍ਹਾਈ ਵਾਲਿਆਂ ਨੂੰ ਜ਼ਿਆਦਾ ਲੱਗਦੇ ਨੇ, ਕਿਉਂਕਿ ਉੱਥੇ ਤਾਂ ਪੀਅਰ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ ਨਾਲ ਦੀ ਨਾਲ ਹੀ, ਇਕੱਠੇ ਆ ਜਾਂਦੇ ਨੇ ਲੋਕ, ਉੱਥੇ ਨਸ਼ੇ ਸਪਲਾਈ ਕਰਦੇ ਨੇ। ਇੱਥੇ ਜਾ ਕੇ ਸੁਣੋ, ਪੰਜਾਬ ਯੂਨੀਵਰਸਿਟੀ ਦੀ ਅੱਜ ਖਬਰ ਹੈ, ਜਿਹੜਾ ਇਹਨਾਂ ਦਾ ਬੋਟੈਨੀਕਲ ਗਾਰਡਨ ਹੈ ਉਹਦੇ ਨਾਲ ਸੂਈਆਂ ਦੇ ਢੇਡ ਪਏ ਨੇ, ਅਖਬਾਰ 'ਚ ਫੋਟੋ ਦਿੱਤੀ ਹੋਈ ਹੈ, ਠੀਕ ਹੋ ਗਿਆ। ਜਿਹੜੇ ਮਰਜ਼ੀ ਤੁਸੀਂ ਪੋਲੀਟੈਕਨਿਕ 'ਚ ਜਾ ਰਹੋ, IIT 'ਚ ITI 'ਚ ITI 'ਚ ਜਾ ਰਹੋ, ਹੈਂ, ਅਤੇ ਤੁਸੀਂ ਕਿਸੇ ਹੋਰ ਕਾਲਜ 'ਚ ਜਾ ਰਹੋ, ਉਹਦੇ ਆਲੇ ਦੁਆਲੇ ਜਿੱਥੇ ਕੋਈ ਪਾਰਕ ਹੈ, ਜਿੱਥੇ ਥੋੜ੍ਹੀ ਲੁਕਵੀਂ ਜਗ੍ਹਾ ਹੈ, ਤੁਹਾਨੂੰ ਕਿੰਨੇ ਹੀ ਨਸ਼ਿਆਂ ਦੀਆਂ ਸ਼ੀਸ਼ੀਆਂ, ਕਿੰਨੇ ਤਰ੍ਹਾਂ ਦੀਆਂ, ਜਿਵੇਂ ਪਹਿਲਾਂ ਫੈਂਸੇਡਰਲ ਪੀਂਦੇ ਸੀ ਉਹ ਵੀ ਓਪੀਅਮ ਦਾ ਨਸ਼ਾ ਹੀ ਹੈ, ਕੋਰੈਕਸ ਪੀਂਦੇ ਸੀ ਉਹ ਵੀ ਓਪੀਅਮ ਦਾ ਨਸ਼ਾ ਹੀ ਹੈ। ਸੋ ਉਹ ਤੁਹਾਨੂੰ ਉੱਥੇ ਮਿਲਣਗੀਆਂ। ਇਸ ਕਰਕੇ ਸਾਨੂੰ ਨਸ਼ਿਆਂ ਦੀ ਪ੍ਰੋਬਲਮ ਨੂੰ ਇੰਨੀ ਸੀਮਤ ਦੇਖ ਕੇ ਅਤੇ ਸੀਮਤ ਉਹਨੂੰ ਇੱਕ ਬਹੁਤ ਸੈਂਟੀਮੈਂਟਲ ਜਿਹਾ ਇਸ਼ੂ ਬਣਾ ਕੇ ਪੇਸ਼ ਕਰਨ ਦੀ ਬਜਾਏ ਨਸ਼ਿਆਂ ਦੇ ਉੱਤੇ ਟੋਟਲ ਅਟੈਕ ਵਾਸਤੇ ਟੋਟਲ ਕੋਈ ਸਟੱਡੀਜ਼ ਦੀ ਲੋੜ ਹੈ। ਜੇ ਸਟੱਡੀਜ਼ ਵੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਕੋਲ ਜਦੋਂ ਤੁਸੀਂ ਜੇਲ੍ਹ ਦਾ ਪ੍ਰਬੰਧ ਸਾਂਭਦੇ ਸੀ, DGP ਰਹੇ ਹੋ ਤੁਸੀਂ, ਤੁਹਾਨੂੰ ਤਾਂ ਪਤਾ ਹੋਊਗਾ ਕਿ ਨਸ਼ੇ ਦੀ ਵਜ੍ਹਾ ਕਿਉਂ ਹੈ, ਕੀ ਹੈ, ਨਸ਼ੇੜੀ ਕਿਉਂ ਬਣਦੇ ਪਏ ਪੰਜਾਬ ਦੇ ਨੌਜਵਾਨ ਜਾਂ ਹੋਰ ਸੂਬੇ ਨੌਜਵਾਨ। ਤੁਹਾਡੇ ਕੋਲ ਤਾਂ ਇਹੋ ਜਿਹੀ ਸਟੱਡੀ ਸਾਹਮਣੇ ਪਈ, ਐਗਜ਼ਾਮਪਲ ਪਈ ਹੁੰਦੀ ਤੁਹਾਡੇ, ਜਿਹੜੀ ਜਵਾਨੀ ਸਾਡੇ ਨਸ਼ੇ 'ਚ ਗਲਤਾਨਕ ਹੁੰਦੀ, ਬੇਰੁਜ਼ਗਾਰੀ, ਪ੍ਰੈਸ਼ਰ ਹੈ, ਜਾਂ ਜਿਹੜੀ ਪੋਲੀਟੀਕਲ ਜਿਹੜਾ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਹੈਗਾ, ਜਦੋਂ ਪੋਲਿਟਿਕਸ ਰੋਕ ਨਹੀਂ ਪਾਉਂਦੀ ਕਿਤੇ ਨਸ਼ੇ ਜਲਦੀ ਅਵੇਲੇਬਲ ਹੁੰਦੇ, ਇਸ ਕਰਕੇ ਵਜ੍ਹਾ ਕੀ ਤੁਹਾਨੂੰ ਲੱਗਦੀ ਸੀ? ਦੇਖੋ, ਪਹਿਲੇ ਮੈਂ ਜਿਹੜੀ ਰਿਪੋਰਟ ਹੈਗੀ ਉਹਦੀ ਗੱਲ ਕਰਾਂਗਾ। ਇਹ ਇਸ਼ੂ ਜਿਹੜਾ ਹੈਗਾ ਜਿਸ ਤਰ੍ਹਾਂ ਇੱਕ ਹਾਥੀ ਹੁੰਦਾ ਹੈਗਾ ਉਹ ਹੈਗਾ, ਅੱਜ ਤੱਕ ਇਹਦੇ 'ਚ ਕੋਈ ਇਸ ਤਰ੍ਹਾਂ ਦਾ ਅਟੈਂਪਟ ਨਹੀਂ ਹੋਇਆ ਕਿ ਹਾਥੀ ਨੂੰ ਪੂਰਾ ਵੇਖੋ। ਅਸੀਂ ਜਿਹੜੇ ਅੰਨੇ ਹੈਗੇ ਹਾਂ, ਕਿਸੇ ਨੇ ਪੁੱਛ ਫੜੀ, ਕਿਸੇ ਨੇ ਇੱਕ ਸੂਨ ਫੜੀ, ਕਿਸੇ ਇੱਕ ਐਸਪੈਕਟ ਨੂੰ ਲੈਣੇ ਹੈਗੇ ਹਾਂ। ਔਰ ਕੋਈ ਵੀ ਤੁਸੀਂ ਜਿਹੜੀ ਰਿਪੋਰਟ ਹੈਗੀ ਨਸ਼ਿਆਂ 'ਤੇ ਲਿਆ, ਉਹਨੂੰ ਮੈਂ ਚੀਰ ਫਾੜ ਕਰਕੇ 10 ਮਿੰਟਾਂ 'ਚ ਸੱਟ ਦਿਆਂਗਾ, ਬਿਕੋਜ਼ ਆਈ ਨੋ ਵਟ ਦ ਫੈਕਟ ਇਜ਼। ਪਰ ਇਹਨਾਂ ਦੀ ਪਹਿਲੇ ਤਾਂ ਤਾਰੀਫ ਕਰਨੀ ਚਾਹੀਦੀ ਹੈਗੀ ਹੈ। ਇਟ ਇਜ਼ ਦ ਫਸਟ ਪ੍ਰਾਈਵੇਟ ਇੰਸਟੀਟਿਊਸ਼ਨ ਜਿਹਦੇ ਵੱਲੋਂ ਇਹ ਸਟੱਡੀ ਹੋਈ ਹੈਗੀ ਹੈ। ਠੀਕ ਹੈ, ਇਹਨਾਂ ਨੇ ਇੱਕ ਐਸਪੈਕਟ ਲਿੱਤਾ ਹੈਗਾ, ਲਿਮਿਟਡ ਸਰਵੇ ਹੈਗਾ, ਸੈਂਪਲ ਸਾਈਜ਼ ਇਜ਼ ਲਿਮਿਟਡ, ਵਟ ਐਵਰ ਇਟ ਇਜ਼। ਪਰ ਪਹਿਲੇ ਤਾਂ ਇਹਨਾਂ ਦੀ ਤਾਰੀਫ ਕਰਨੀ ਚਾਹੀਦੀ, ਐਡਮਿਟ ਕਰਨਾ ਚਾਹੀਦਾ। ਜਦੋਂ ਤੱਕ ਇੱਕ ਪ੍ਰਾਈਵੇਟ ਅਧਾਰੇ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਏਗੀ, ਸਟੱਡੀ ਨਹੀਂ ਹੋਏਗੀ, ਅੱਗੇ ਗੱਲ ਵਧ ਹੀ ਨਹੀਂ ਸਕਦੀ। ਸਰਕਾਰਾਂ ਕਦੇ ਸਟੱਡੀ ਨਹੀਂ ਕਰਦੀਆਂ ਹੈਗੀਆਂ ਨੇ, ਸਰਕਾਰਾਂ ਦੇ ਜਿਹੜੇ ਡੇਟਾ ਹੈਗੇ ਨੇ ਦੇ ਆਰ ਫੇਕ, ਉਹ ਸਾਰੇ ਡੇਟਾ ਬਣਾਉਂਦੀਆਂ ਨੇ ਐਜ਼ ਪਰ ਦੇ ਕਨਵੀਨੀਅੰਸ। ਨੋ ਗਵਰਨਮੈਂਟ ਇਜ਼ ਸੀਰੀਅਸ ਔਨ ਦਿਸ ਇਸ਼ੂ। ਕੋਈ ਅੱਜ ਤੱਕ ਨਸ਼ੇ ਨੂੰ ਡਿਫਾਈਨ ਨਹੀਂ ਕਰ ਸਕਿਆ, ਬੇਸਿਕ ਡੈਫੀਨੇਸ਼ਨ ਤਾਂ ਹੀ ਹੁੰਦੀ ਹੈ, ਐਨੀਥਿੰਗ ਵਿੱਚ ਆਲਟਰਸ ਯੂਰ ਬਿਹੇਵੋਰੀਅਲ ਐਸਪੈਕਟ ਜਿਹੜਾ ਹੈਗਾ ਟੈਂਪਰੇਰੀਲੀ ਜਾਂ ਪਰਮਾਨੈਂਟਲੀ ਕਰੀ, ਦੈਟਸ ਡਰੱਗ। ਔਰ ਹੁਣ ਆਉਂਦਾ ਤੁਹਾਡੇ ਸਪੈਸਿਫਿਕ ਸਵਾਲ 'ਤੇ, ਇਸ਼ੂ ਜਿਹੜੇ ਹੈਗੇ ਨੇ ਉਹ
खिडारी है एनाबोलिक स्टेरॉयड्स लेंदे है उन्होंने अपनी परफॉर्मेंस एनहेंस करनी पैंती हैगी है शुरू के विच होंदा है गरीब तबके है कोई काम कर रहा है गड्डी का इनहेलेशन शुरू हो जाता है स्टूडेंट्स जोड़े है तफरी ले पीयर ग्रुप प्रेशर वट एवर यू कैन से हो जाता है कुछ हैगा दे वॉन्ट टू एसकेप और सिर्फ ये नहीं है कि इट्स लिमिटेड टू 30-35 एज ग्रुप ये सारे एज ग्रुप है मैरिड पीपल होंगी सी जो पढ़ते नहीं सी जां जड़े बेरोजगार सी देखो बेरोजगारी की गल जी है दोवें ही वक्रे इशू है उत्थे जेलां जिहड़े बंदे आए हैगे ने एग्रीगेरियन लेबर भी है फार्मर्स भी सन कुछ इस तरह के बंदे पुट्ठे भी पाए है बहुत सारे केस पुट्ठा ठीक ठीक बहुत सारे केस का पुट्ठा कुमन साहब कुमन साहब एक चीज़ का सवाल है जोड़ा उसका जवाब तुम जरूर दो समाजिक आर्थिक तो सियासी अस्थिरता जी तुम रिकमेंडेशन भी की है कि वो स्थिरता चाहिए हैगी अस्थिरता जिम्मेवार है नहीं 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 हाँ असी ये क्या कि जे ये ड्रग की प्रॉब्लम ना हल की तो समाजिक आर्थिक ते राजनीतिक अस्थिरता पैदा हो सकती नहीं पैदा तो हुन नहीं लगता कि अस्थिरता हैगी है नहीं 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 पर मैं एक गल जरूर कहनी चाहूंगा उस पहला कि मैं किधरे असी ये क्लेम नहीं किया कि साड़ी स्टडी कोई ऑल कंप्रीहेंसिव है पहली गल ये फाइनल है ये भी नहीं किया एक एफर्ट है टू एड टू अंडरस्टैंड द सिचुएशन ये सरकारी सर्वे है या प्राइवेट सर्वे नहीं नहीं सरकारी है कमीशन नहीं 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 शशिकांत जी प्राइवेट वाले नहीं नहीं देखो देखो मैं प्राइवेट इंस्टीट्यूट नहीं है उन्होंने फंड मिले हैं दिस इज डिफरेंट इंस्टीट्यूट मैं कहना मैं बता रहा आईसीएसएसआर मुझे समझ ना के केडर समझ ना समझ ना मैं मैं दसन दियो ना की है फिर हां दसो जी जे मैं उठे काम करदा मैं दसन दियो बिल्कुल बिल्कुल बोलो कि ये प्रोजेक्ट कोई भी स्टडी जड़ी है पैसे तो बिना एड्डी वड्डी नहीं हो सकती गवर्नमेंट फंडेड पॉसिबल नहीं है ये इंडियन काउंसिल ऑफ सोशल साइंस रिसर्च दी रिसर्च प्रोग्राम है वड्डा 40 लाख रुपया उन्होंने दिता सी इस काम लिए और 2.5 साल असी स्टडी किया दूजा शशिकांत जी ठीक कह रहे हैं कि असी एक सोसायटी के अंडर ये जो क्रिड है सोसायटी रजिस्टर्ड है वो एक अपनी गवर्निंग बॉडी है वह एक सोसायटी के मैंबर ने और सानू ना तो आईसीएसआर वालों कोई प्रेशर सी के यही स्टडी इस किस्म के रिजल्ट कढ़ने ने ना ही साडी क्रेड दी विदाउट पॉलिटिकल प्रेशर तुसी इंडिपेंडेंटली इस रिपोर्ट तैयार किया साडे विच इट वाज एन एकेडमिक स्टडी एकेडमिक साडे विच दो एक मेरा मेरे तो अलावा एक और इकोनॉमिस्ट है मुंडा यंग और एक सोशल एंथ्रोपोलॉजिस्ट है सो ए मैं ए किधरे नहीं क्लेम कीते कि फाइनल स्टडी है मैं ए भी नहीं कहंदा कि ए कंप्रीहेंसिव स्टडी नहीं होनी चाहिए आई एग्री कि ये बहुत वड्डा कंप्रीहेंसिव स्टडी होनी चाहिए है पर उहदे विच जिहड़ा है साइकोलॉजिस्ट भी होने चाहिए डॉक्टर्स भी होने चाहिए सोशल साइंटिस्ट ये तुहाडे रिकमेंडेशंस विच भी हैगा ये साडी तुसीं रिकमेंड भी कीता बिल्कुल सो असीं ये किधरे क्लेम नहीं कीता किसी ने भुलेखा नहीं होना चाहिए इस रिपोर्ट तो कुछ अगे तो वधना चाहिए ना कोई राहत सिरा तो है रिपोर्ट है जां नहीं है देखो नहीं चलो ना होने वालों कुछ हैगा है कुछ इन्होंने पैटर्न रिजल्ट भी है मतलब सानू ए नहीं पर जो चीज असी लभ रहे हैं ਉਹਦਾ ਇੱਕ ਪਾਰਸ਼ਲ ਉਹਦੇ ਅਰਥ ਚਲੋ ਕੋਸ਼ਿਸ਼ ਤਾਂ ਹੋਈ ਹੈ ਕਿ ਬਿਲਕੁਲ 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 ਇਹਦੇ 'ਚ ਕੋਈ ਉਹ ਐਵੇਂ ਨਹੀਂ ਸੁੱਟ ਪਾਉਣ ਵਾਲੀ ਸਟੱਡੀ ਹੈ ਇਸ ਕੋਸ਼ਿਸ਼ ਤੇ ਡਿਬੇਟ ਹੋਣੀ ਚਾਹੀਦੀ ਹੈ ਕਿ ਨਹੀਂ ਮੈਂ ਤੁਹਾਡੇ ਤੋਂ ਪੁੱਛ ਲੈਣਾ ਨਹੀਂ ਨਹੀਂ ਬਿਲਕੁਲ ਡਿਬੇਟ ਕਰ ਬੈਠਾ ਨਹੀਂ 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 ਲੈ ਹੱਦ ਹੋ ਗਈ ਹੈ ਡਿਬੇਟ ਤੇ ਹੋਣੀ ਚਾਹੀਦੀ ਹੈ ਕਿਉਂਕਿ ਆਫਟਰ ਆਲ ਸਾਡੇ ਕੋਲ ਸਟੱਡੀਜ਼ ਹੈ ਕਿੱਥੇ ਪੰਜਾਬ ਤੇ ਨਸ਼ਿਆਂ ਤੇ ਪਰ ਜਿਹੜੀ ਅਗਲੀ ਲੋੜ ਹੈਗੀ ਇਹਦੋਂ ਅਗਲੀ ਲੋੜ ਹੈਗੀ ਹੈ ਸਰਕਾਰ ਮਤਲਬ ਆਪਾਂ ਸਾਰੇ ਰੋਜ਼ ਇੱਥੇ ਬਹਿਸ ਵੀ ਕਰਦੇ ਹਾਂ ਅਤੇ ਸਾਰੇ ਹਾਹਾਕਾਰ ਮੱਚੀ ਆ ਵੀ ਪੰਜਾਬ ਨੂੰ ਛੱਡ ਕੇ ਨਸ਼ਿਆਂ ਤੋਂ ਡਰਦੇ ਮਾਂ ਬਾਪ ਕਨੇਡਾ 'ਚ ਭੇਜਦੇ ਬੱਚੇ ਆਹ ਕਰਦੇ ਉਹ ਕਰਦੇ ਸਾਰਾ ਪਰ ਕੀ ਸਰਕਾਰ ਜਿਵੇਂ ਇਹਨਾਂ ਨੇ ਸੈਂਸਸ ਕੀਤਾ ਇਹਨਾਂ ਨੇ ਹਾਊਸ ਹੋਲਡ ਇਕੱਲੇ ਇਕੱਲੇ ਲੈ ਕੇ ਉਹ ਜਿਹੜਾ ਕੈਂਸਰ ਦਾ ਕਿ ਨਸ਼ਿਆਂ ਦਾ ਆਪਾਂ ਸੈਂਸਸ ਨਹੀਂ ਕਰ ਸਕਦੇ ਬਿਲਕੁਲ ਹੋ ਸਕਦਾ ਇਸੇ ਕਰਕੇ ਮੈਂ ਕਹਿ ਰਿਹਾ ਇਹ ਪਰ ਨਹੀਂ ਹੋਊਗਾ ਕਦੇ ਨਹੀਂ ਹੋਊਗਾ ਉਹ ਇਸ ਕਰਕੇ ਨਹੀਂ ਹੋਊਗਾ ਕਿਉਂਕਿ ਜਿਸ ਗੱਲ ਤੇ ਅਸੀਂ ਕਰ ਰਹੇ ਹਾਂ ਉਹੋ ਹੀ ਬੰਦੇ ਬੈਨੀਫਿਸ਼ਰੀ ਹੈ ਸਾਰੇ ਡਰੱਗ ਦੇ ਪੈਸੇ ਨਾਲ ਉਹੋ ਹੀ ਬੰਦੇ ਉਹਨਾਂ ਦੇ ਪੋਲਿਟਿਕਲ ਏਅਰਪੋਰਟ ਆਫ ਕੁੜੇ ਦਾਂ ਛੱਡ ਦਈਏ ਬਿੱਲ ਕਿਹੜੀ ਜੇ ਨਹੀਂ ਹੋਊਗਾ ਨਹੀਂ ਨਹੀਂ ਇਹਨਾਂ ਨੇ ਇਹਨੇ ਸਾਰਾ ਫਿਰ ਕੀਤਾ ਸਾਰਾ ਕੁਝ ਕੀਤਾ ਕੁਮਨ ਸਾਹਿਬ ਰਿਕਮੈਂਡੇਸ਼ਨ ਮੰਨੂਗਾ ਦੇਖੋ ਅਕੈਡਮਿਸ਼ਨ ਦਾ ਤਾਂ ਕੰਮ ਹੁੰਦਾ ਰਿਕਮੈਂਡੇਸ਼ਨ ਦੇਣੀ ਹੈ ਉਸ ਦੇ ਬੇਸਿਸ ਤੇ ਰਿਕਮੈਂਡੇਸ਼ਨ ਮੰਨਣੀ ਜਾਂ ਨਾ ਮੰਨਣੀ ਸਰਕਾਰ ਦਾ ਕੰਮ ਹੈ ਬਹੁਤ ਸਾਰੀਆਂ ਰਿਪੋਰਟਾਂ ਕਿੱਥੇ ਕਿੱਥੇ ਗਈ ਰਿਪੋਰਟ ਹੈ ਕਿੱਥੇ ਕਿੱਥੇ ਗਈ ਹੈ
ਅਜੇ ਅਸੀਂ ਸਿਰਫ ਇੰਡੀਅਨ ਕਾਉਂਸਲ ਆਫ ਸੋਸ਼ਲ ਸਾਇੰਸ ਰਿਸਰਚ ਨੂੰ ਭੇਜੀ ਹੈ, ਉਹਨਾਂ ਨੇ ਐਕਸਪਰਟ ਅਵੈਲੂਏਸ਼ਨ ਲਈ ਭੇਜੀ ਹੈ। ਜਦੋਂ ਸਾਡੇ ਕੋਲ ਐਕਸਪਰਟ ਓਪੀਨੀਅਨ ਆ ਜਾਏਗੀ ਅਸੀਂ ਇਹਨੂੰ ਮੁੜ ਕੇ ਪਬਲਿਕ ਕਰਾਂਗੇ। ਕਿੱਥੇ ਕਿੱਥੇ ਜਾਊਗੀ ਰਿਪੋਰਟ ਇਹ? ਇਹ ਜਾਏਗੀ ਪੰਜਾਬ ਸਰਕਾਰ ਨੂੰ ਵੀ, ਇਹ ਸਾਰੀਆਂ ਸਟੇਟਾਂ ਨੂੰ ਜਾਊਗੀ, ਗਵਰਨਮੈਂਟ ਗਵਰਨਮੈਂਟ ਆਫ ਇੰਡੀਆ ਨੂੰ ਵੀ ਜਾਏਗੀ, ਔਰ ਇਹ ਪਬਲਿਕ ਪਬਲਿਸ਼ ਵੀ ਹੋਏਗੀ, ਪਬਲਿਸ਼ ਵੀ ਹੋਊਗੀ। ਚਲੋ ਇੱਕ ਹੋਰ ਛੋਟਾ ਪ੍ਰਸ਼ਨ, ਠੀਕ ਠੀਕ ਹੈ, ਔਰ ਇਹ ਇਹ ਪਹਿਲਾਂ ਮੈਂ ਇੱਕ ਗੱਲ ਦੱਸਦੇ ਹਾਂ ਕਿ 25 ਜੁਲਾਈ ਨੂੰ ਜਿਹੜਾ ਇੱਥੇ ਨਾਰਥ ਜ਼ੋਨ ਸੀਐਮ ਕਾਨਫਰੰਸ ਹੋਈ ਸੀ ਉਹਦੇ ਵਿੱਚ 10 ਮਿੰਟ ਦੀ ਮੇਰੀ ਪ੍ਰੈਜੈਂਟੇਸ਼ਨ ਵੀ ਸੀਗੀ, ਪ੍ਰੈਜੈਂਟੇਸ਼ਨ ਹੋਈ ਸੀਗੀ ਜਿਹੜੀ ਸਾਰੇ ਇੱਥੇ ਹਰਿਆਣਾ ਤੇ ਰਾਜਸਥਾਨ ਸਾਰੇ ਸੂਬੇ ਆਏ ਸੀਗੇ। ਚਾਹ ਦੇ ਵਿੱਚ ਕੀ ਕੁਝ ਸੀ ਉੱਥੇ ਮੀਟਿੰਗ ਵਿੱਚ? ਚਾਹ ਦੇ ਇਲਾਵਾ ਹੋਰ ਕੀ ਕੁਝ ਸੀ? ਨਸ਼ਿਆਂ ਦੀ ਮਾਰ ਜ਼ਿਆਦਾ ਹੈਗੀ ਆ ਕਿ ਇੱਥੇ ਪੰਜਾਬ ਆਉਂਦਾ ਤਾਂ ਕਰਕੇ ਨਸ਼ੇ ਮਾਰ ਜ਼ਿਆਦਾ ਹੈਗੀ ਆ, ਜਾਂ ਕੌਮਾਂਤਰੀ ਸਰਹੱਦਾਂ ਨਾਲ ਲੱਗਦੀਆਂ ਤਾਂ ਨਸ਼ੇ ਦੀ ਮਾਰ ਜ਼ਿਆਦਾ ਹੈਗੀ ਆ, ਜਾਂ ਕੌਮਾਂਤਰੀ ਸਰਹੱਦਾਂ ਨੂੰ ਇੱਕ ਜ਼ਰੀਆ ਬਣਾ ਕੇ ਟ੍ਰਾਂਜ਼ਿਟ ਪੁਆਇੰਟ ਕਹਿ ਕੇ ਇੱਥੋਂ ਦੇ ਸਿਆਸਤਦਾਨ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਂਦੇ ਹੈਗੇ? ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ, ਮੇਰੇ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਹੋਵਾਂਗੇ। ਕ੍ਰੈਡਿਟ ਦੀ ਸਰਵੇਖਣ ਰਿਪੋਰਟ ਦੇ ਆਂਕੜੇ ਕਿਹੜੇ ਭਵਿੱਖ ਨੂੰ ਬਿਆਨ ਕਰ ਰਹੇ ਨੇ? ਡਾਕਟਰ ਪਹਿਲਗਰ, ਬਹੁਤ ਸੰਖੇਪ ਵਿੱਚ ਮੈਨੂੰ ਤੁਹਾਡੇ ਤੋਂ ਜਵਾਬ ਚਾਹੀਦਾ। ਇਹਨਾਂ ਦੀ ਰਿਪੋਰਟ ਵਿੱਚ ਲਿਖਿਆ ਹੈਗਾ ਕਿ 20% ਨਸ਼ੇੜੀਆਂ ਨੇ ਕਦੇ ਸਕੂਲ ਦਾ ਮੂੰਹ ਨਹੀਂ ਵੇਖਿਆ, 27% ਨੇ 8ਵੀਂ ਜਮਾਤ ਤੱਕ ਪੜ੍ਹਾਈ ਕੀਤੀ ਹੈ, 50% ਨੇ 12ਵੀਂ ਤੋਂ ਅੱਗੇ ਤੱਕ ਦੀ ਪੜ੍ਹਾਈ ਨਹੀਂ ਕੀਤੀ, 97% ਦਾ ਜਿਹੜੇ ਅਨਪੜ੍ਹ ਆ ਜਾਂ ਵਿਚਾਲੇ ਪੜ੍ਹਾਈ ਛੱਡਣ ਵਾਲੇ ਹੈਗੇ ਆ। ਇੱਕ ਸਵਾਲ ਇਹਨਾਂ ਨੇ ਵਿੱਚ ਪਾਇਆ ਹੈਗਾ, 60 ਤੋਂ 75% ਨਸ਼ੇੜੀ ਆ ਜਿਹੜੀ ਜਨਰਲ ਵਰਕ ਨਾਲ ਸੰਬੰਧਿਤ ਹੈਗੀ ਆ, ਖੇਤੀ ਦੀਆਂ ਮੁਸ਼ਕਲਾਂ ਅਤੇ ਬੇਰੁਜ਼ਗਾਰੀ ਨਸ਼ੇ ਦੀ ਵਜ੍ਹਾ ਬਣਦੀ ਹੈਗੀ ਆ। ਇਹਦਾ ਕੋਈ ਜਵਾਬ ਹੈਗਾ ਤੁਹਾਡੇ ਕੋਲ? ਜ਼ਿਆਦਾਤਰ ਖੇਤੀ ਅਤੇ ਮਜ਼ਦੂਰੀ ਕਰਨ ਵਾਲੇ ਪਰਿਵਾਰਾਂ 'ਚੋਂ ਲੋਕ ਸ਼ਾਮਿਲ ਆ ਜਿਹੜੇ ਨਸ਼ੇੜੀ ਬਣਦੇ ਆ। ਦੇਖੋ ਇਹ ਤਾਂ ਮੈਂ ਤੁਹਾਨੂੰ ਤਾਂ ਪੁੱਛਿਆ, ਤੁਸੀਂ ਪਿੰਡ ਬਚਾਓ ਪੰਜਾਬ 'ਚੋਂ ਦੇ ਮੋਹਿਮ ਵਿੱਚ ਸ਼ਾਮਿਲ? ਮੇਰਾ ਜਿਹੜਾ ਇਹ ਹੈ ਵੀ ਅੰਕੜੇ ਬੜੀ ਤਰ੍ਹਾਂ ਦੀਆਂ ਪਿਕਚਰਸ ਦੇ ਜਾਂਦੇ ਨੇ ਵੀ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ। ਬਹੁਤ ਦੇਰ ਤੱਕ ਇਹ ਹੁੰਦਾ ਰਿਹਾ ਕਿ ਜੇ ਅਨਪੜ੍ਹ ਲੋਕ ਨੇ ਜਿਹੜੇ ਉਹੀ ਦਹੇਜ ਲੈਂਦੇ ਨੇ, ਉਹੀ ਆਹ ਕਰਦੇ ਨੇ, ਹੁਣ ਆਪੇ ਪਤਾ ਲੱਗਿਆ ਸਾਹਮਣੇ ਸਭ ਦੇਖੀ ਆ ਗਿਆ। ਕਈ ਵਾਰੀ ਅਸੀਂ PGI ਨੇ ਸਟੱਡੀ ਕਰੀ, ਕਹਿੰਦੇ ਅਸੀਂ ਸਟੱਡੀ ਤਾਂ ਕਰੀਏ ਕਿ ਰੌਲਾ ਬਹੁਤ ਪੈ ਗਿਆ ਸੀ ਵੀ ਕੈਂਸਰ ਬਹੁਤ ਹੈ, ਯਾਨੀ ਕਿ ਐਕਡੀਮੀਸ਼ਨ ਨੇ ਆਪ ਨਹੀਂ ਸੋਚਿਆ, ਉਹਨਾਂ ਰੌਲਾ ਅਖਬਾਰਾਂ 'ਚ ਦੇਖੇ ਤੋਂ ਕਿਹਾ ਵੀ ਅਸੀਂ ਕੈਂਸਰ ਟ੍ਰੇਨ ਦੁਬਾਰਾ ਫਿਰ ਪੁੱਛਣਾ ਪੁਆਇੰਟ ਤੁਸੀਂ ਖਾਰਜ ਕਰ ਰਹੇ। ਮੈਂ ਦੁਬਾਰਾ ਫਿਰ ਦੁਬਾਰਾ ਪੱਕੀ ਗੱਲ ਕਹਿਣ ਨੂੰ ਤਿਆਰ ਹਾਂ ਵੀ ਇਹਦੇ 'ਚ ਪੜ੍ਹੇ ਜਿਹੜਾ ਬੰਦਾ ਸਕੂਲ ਜਾਂਦਾ ਉਹਦੇ 'ਤੇ ਜ਼ਿਆਦਾ ਪ੍ਰੈਸ, ਸਕੂਲਾਂ 'ਚ ਰੋਜ਼ ਅਖਬਾਰਾਂ 'ਚ ਖਬਰਾਂ ਆ ਰਹੀਆਂ ਨੇ ਕਿਵੇਂ ਸਕੂਲਾਂ 'ਚ ਵੇਚਿਆ ਜਾ ਰਿਹਾ ਨਸ਼ਾ, ਕਿਉਂਕਿ ਉੱਥੇ ਇਕੱਠੇ ਨੇ ਬੱਚੇ, ਉੱਥੇ ਇਕੱਠੇ ਨੇ ਬੱਚੇ, ਬੱਚਿਆਂ 'ਤੇ ਪ੍ਰੈਸ਼ਰ ਜ਼ਿਆਦਾ ਉਸ ਦੇ ਉੱਤੇ। ਇੱਥੇ ਜਿਹੜਾ ਪੀਅਰ ਪ੍ਰੈਸ਼ਰ ਇਕੱਲਾ ਬਾਹਰ ਇਕੱਲੇ ਇਕੱਲੇ ਦਾ, ਉਹ ਤਾਂ ਇਕੱਲੇ ਇਕੱਲੇ ਨੇ ਥੱਲੇ ਘਰ 'ਚ ਤਾਂ, ਅਤੇ ਉੱਥੇ ਤਾਂ ਇਕੱਠੇ ਨੇ, ਉਹ ਇੱਕ ਲੱਗਦਾ ਫਿਰ ਦੂਜਾ ਲੱਗਦਾ ਫਿਰ ਤੀਜਾ ਲੱਗਦਾ ਫਿਰ ਚੌਥਾ ਲੱਗਦਾ। ਇਹ ਰੋਜ਼ ਅਖਬਾਰਾਂ 'ਚ ਵੀ ਰਿਪੋਰਟ ਆ ਰਹੀਆਂ ਨੇ, ਮੈਂ ਇਹ ਸਰਵੇਖਣ ਦੇ ਉੱਤੇ ਕੋਈ ਮੇਰਾ ਕਮੈਂਟਰੀ ਨਹੀਂ ਇਸ ਮਾਮਲੇ 'ਚ, ਪਰ ਇਹ ਜੋ ਵਿਜ਼ੂਅਲੀ ਸਾਹਮਣੇ ਆਉਂਦਾ ਉਹ ਇੱਕ ਤਾਂ ਇਹ ਹੈ। ਦੂਜੀ ਗੱਲ, ਜੇ ਅਨਪੜ੍ਹ ਹੀ ਜਿਵੇਂ ਕਿਹਾ ਵੀ 8ਵੀਂ ਤੋਂ ਘੱਟ, 5ਵੀਂ ਤੋਂ ਘੱਟ, 12ਵੀਂ ਤੋਂ, ਪਹਿਲੀ ਗੱਲ ਤਾਂ 12ਵੀਂ ਤੋਂ ਘੱਟ ਆਵੇ ਤਾਂ ਉਂਝ 12ਵੀਂ 54-50% ਤੋਂ ਵੱਧ ਨਹੀਂ, ਇਹਨਾਂ ਦੀ ਆਪਦੀ ਸਟੇਟ ਵੀ 3% ਪੰਜਾਬ ਦਾ ਜਿਹੜਾ ਰੂਰਲ ਏਰੀਆ ਦਾ ਉਹ ਯੂਨੀਵਰਸਿਟੀ ਜਾ ਰਿਹਾ। ਸੋ ਇਹ ਜਿਹੜਾ ਹੈਗਾ ਪਹਿਲੀ ਪੜ੍ਹਾਈ ਬੇਸਿਕ ਘੱਟ ਹੈ, ਪਰ ਜਿਹੜਾ ਅਰਬਨ ਏਰੀਆ, ਅਰਬਨ ਏਰੀਆ 'ਚ ਪੜ੍ਹਾਈ ਜ਼ਿਆਦਾ, ਅਰਬਨ ਏਰੀਆ ਦੀ ਪ੍ਰਪੋਰਸ਼ਨੇਟ ਪਾਪੂਲੇਸ਼ਨ ਜਿਵੇਂ ਇਹ ਕਹਿੰਦੇ ਨੇ ਵੀ 54% ਔਰ 46%, ਅਤੇ ਉੱਥੇ ਤਾਂ ਜਿਹੜਾ ਪੜ੍ਹਾਈ ਦਾ ਲੈਵਲ ਹੈ, ਲਿਟਰੇਸੀ ਲੈਵਲ ਵੀ, ਉਦੋਂ ਅੱਗੇ ਸਟੈਂਡਰਡ ਕਿੰਨੇ 'ਤੇ, ਕੋਈ 5ਵੀਂ 'ਚੋਂ ਹਟਿਆ, ਕੋਈ 8ਵੀਂ 'ਚੋਂ ਹਟਿਆ, ਕੋਈ 12ਵੀਂ 'ਚੋਂ, ਉਹ ਵੀ ਉਹਨਾਂ ਨੂੰ ਸਕੂਲਾਂ ਦੀ ਉਪਲਬਧਤਾ ਵੀ, ਉਹਨਾਂ ਦੀ ਚੇਤਨਾ ਵੀ ਹਾਂ ਪੜ੍ਹਾਈ ਦਾ ਕੋਈ ਮਤਲਬ ਹੈ, ਕਿਉਂਕਿ ਉਹਨਾਂ ਕੋਲ ਤਾਂ ਹੋਰ ਕੋਈ ਖੇਤੀ ਹੋਰ ਜ਼ਮੀਨ ਵੀ ਨਹੀਂ ਹੈ। ਸੋ ਉੱਥੇ ਜੇ 46% ਨੇ ਤਾਂ ਰੂਰਲ ਏਰੀਆ ਨੂੰ ਭੰਡਣਾ ਜਾਂ ਅਨਪੜ੍ਹ ਨੂੰ ਭੰਡਣਾ, ਮੈਨੂੰ ਐਂ ਲੱਗਦਾ ਹੈ, ਭੰਡਣਾ ਨਹੀਂ ਮੈਂ ਕਹਾਂਗਾ, ਉਹਨੂੰ ਫੋਕਸ ਕਰਨਾ ਜਾਂ ਉਹ ਕਿਸੇ ਤਰ੍ਹਾਂ ਗਲਤੀ ਨਾਲ ਫੋਕਸ ਹੋ ਜਾਏ, ਚਾਹੇ ਜਿਵੇਂ ਮੈਂ ਪਹਿਲੀ ਸਟੱਡੀ ਦੀ ਗੱਲ ਕਰੀਏ ਵੀ ਉਹਨਾਂ ਨੇ ਤਾਂ ਆਖਿਆ ਵੀ ਲੋਕ ਵਰਤਦੇ ਨੇ ਬਹੁਤੀਆਂ ਨਸ਼ਿਆਂ 'ਤੇ, ਸਟੱਡੀ ਤਾਂ ਉਹਨਾਂ ਨੇ ਕਿਹਾ ਕਿ ਨਸ਼ੇੜੀਆਂ ਵਿੱਚੋਂ ਯੂਥ ਇੰਨਾ, ਪੰਜਾਬ ਦਾ ਸਾਰਾ ਅਪਰੋਚ ਦੀ ਪ੍ਰੋਬਲਮ ਹੈ। ਮੈਂ ਜਿਹੜੀ ਜਿਵੇਂ ਕੀਤੀ ਗਈ ਉਹਦੀ ਪ੍ਰੋਬਲਮ ਹੈ। ਮੈਂ ਇਹੀ ਕਰ ਵੀ ਜਦ ਕੋਈ ਸਟੱਡੀਜ਼ ਨੂੰ ਇਸ ਤਰੀਕੇ ਨਾਲ ਪੇਸ਼ ਹੋ ਜਾਂਦੀ ਹੈ ਪ੍ਰੈਸ ਦੇ ਰਾਹੀਂ, ਚਾਹੇ ਲੋਕਾਂ ਦੇ ਰਾਹੀਂ, ਚਾਹੇ ਪੋਲੀਟੀਸ਼ੀਅਨ ਦੇ ਰਾਹੀਂ, ਚਾਹੇ ਸਟੱਡੀ ਵਾਲਾ ਚੁੱਪ ਰਹਿ ਜਾਂਦਾ ਹੈ, ਉਹਦੇ ਨਾਲ ਜਿਹੜੀ ਮਿਸਗਿਵਿੰਗਸ ਇਕੱਠੀਆਂ ਹੁੰਦੀਆਂ ਨੇ ਉਹ ਪ੍ਰੋਬਲਮ ਨੂੰ ਟੈਕਲ ਕਰਨ 'ਚ ਜ਼ਿਆਦਾ ਪ੍ਰੋਬਲਮ ਕਰੀਏ। ਇਸ ਲਈ ਮੈਂ ਘੁੰਮਣ ਸਾਹਿਬ ਨੂੰ ਸੱਦਿਆ ਕਿ ਕੋਈ ਘੁੰਮਣ ਕਰਨ ਰਹੇ, ਸਾਫ ਸਪਸ਼ਟ ਸਭ ਕੋ ਪਤਾ ਲੱਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਆ ਰਿਹਾ ਘੁੰਮਣ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਇਹਨਾਂ ਨੇ ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਰਾਜਸਥਾਨ ਅਤੇ ਪੰਜਾਬ ਸਾਰਾ ਸਟੱਡੀ ਕੀਤੀ ਹੈਗੀ ਹੈ, ਪੰਜਾਬ ਦੇ 8 ਜ਼ਿਲ੍ਹੇ, ਬਾਕੀ 2 ਜ਼ਿਲ੍ਹੇ ਹੈਗੇ ਆ। ਕੀ ਦਿੱਲੀ ਨੂੰ ਅਸੀਂ ਇਹ ਦਿੱਲੀ ਨੂੰ ਪਾਸੇ ਕਰਕੇ ਕੀ ਅਸੀਂ ਉੱਤਰ ਭਾਰਤ ਦੀ ਇਹ ਸਟੱਡੀ ਕੰਪਲੀਟ ਮੰਨ ਸਕਦੇ? ਨਹੀਂ, ਦਿੱਲੀ ਜਿਹੜਾ ਹੈਗਾ ਡਰੱਗਸ ਦਾ ਇੱਕ ਮੇਜਰ ਹੱਬ ਹੈਗਾ, ਔਰ ਜੇ ਤੁਸੀਂ ਡਰੱਗਸ ਦੀ ਗੱਲ ਕਰਦੇ ਹੈਗੇ ਹੋ, ਜਿੰਨਾ ਪੰਜਾਬ 'ਚ ਹੈਗਾ ਤਕਰੀਬਨ ਉਨਾ ਹੀ ਹਰਿਆਣੇ 'ਚ ਹੈਗਾ, ਔਰ ਪੰਜਾਬ ਤੋਂ ਜ਼ਿਆਦਾ ਜਾਂ ਪੰਜਾਬ ਐਟ ਪਾਰ ਕਸ਼ਮੀਰ 'ਚ ਹੈਗਾ ਡਰੱਗਸ ਜਿਹੜੀ ਸਟੱਡੀਜ਼ ਹੈਗੀਆਂ ਨੇ। ਸੋ
ਯੈਸ ਦਿੱਲੀ ਜਿਹੜਾ ਹੈਗਾ ਉਹਨੂੰ ਵੀ ਇਨਕਲੂਡ ਕਰਨਾ ਚਾਹੀਦਾ ਸੀ, ਸ਼ਾਮਲ ਕਰਨਾ ਚਾਹੀਦਾ ਸੀਗਾ। ਤੇ ਜੀ ਇੱਕ ਸਵਾਲ ਮੈਨੂੰ ਹੋਰ ਸੀ, ਟ੍ਰਾਂਜ਼ਿਟ ਪੁਆਇੰਟ ਜਿਹੜਾ ਪੰਜਾਬ ਨੂੰ ਕਹਿ ਕੇ ਸਿਆਸਤਦਾਨ ਨੇ ਕਹਿੰਦੇ ਆ ਕਿ ਅਸੀਂ ਕੀ ਕਰੀਏ, ਜਦੋਂ ਕੇਂਦਰ ਸਰਕਾਰ ਤੋਂ ਸਵਾਲ ਰੱਖਿਆ ਜਾਂਦਾ ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਲੱਗੇ ਪਏ ਹੈਗੇ ਆ ਇਹ ਸਟੇਟ ਸਬਜੈਕਟ ਹੈਗਾ, ਜਦੋਂ ਅਸੀਂ ਕਹਿੰਦੇ ਹਾਂ ਬਾਰਡਰ ਸਿਕਿਉਰਟੀ ਫੋਰਸ ਉੱਥੇ ਕੀ ਕਰਦੀ ਪਈ ਹੈਗੀ ਆ, ਉਦੋਂ ਨਾ ਇਹਨਾਂ ਕੋਲ ਜਵਾਬ ਨਾ ਇਹਨਾਂ ਕੋਲ ਜਵਾਬ ਹੈ। ਚੰਡੀਗੜ੍ਹ ਦੇ ਵਿੱਚ ਬੈਠਕਾਂ ਹੋ ਰਹੀਆਂ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਨਾਂ ਬੈਠਕਾਂ ਦਾ ਕੋਈ ਮਤਲਬ ਹੈ ਜਾਂ ਨਹੀਂ ਹੈ? ਮੈਂ ਸਿੱਧਾ ਸਵਾਲ 'ਤੇ ਆ ਰਿਹਾ, ਬੈਠਕਾਂ ਦਾ ਮਤਲਬ ਹੈਗਾ ਜਿਸ ਤਰ੍ਹਾਂ ਪੁੱਛਿਆ ਸੀ ਮੈਂ ਇਹਨਾਂ ਨੂੰ ਕਿ ਉੱਥੇ ਕੀ ਕੁਛ ਮੈਨਿਊ ਕੀ ਸੀ ਜਿਹੜਾ ਸੀ ਐਮ ਦੀ ਮੀਟਿੰਗ ਹੋਈ। ਮੀਟਿੰਗ ਜਿਹੜੀ ਹੈਗੀ ਨੇ ਮੀਟਿੰਗ ਘੱਟ ਹੁੰਦੀਆਂ ਨੇ, ਚੀਟਿੰਗ ਅਤੇ ਈਟਿੰਗ ਜ਼ਿਆਦਾ ਹੁੰਦੀ ਹੈ ਉੱਥੇ। ਔਰ ਦੂਜੀ ਜੇ ਅਸੀਂ ਇੱਥੇ ਗੱਲ ਕਰੀਏ ਜਿਹੜਾ ਤੁਸੀਂ ਕੀਤੀ ਹੈਗੀ ਹੈ ਕਿ ਵਟ ਇਜ਼ ਅ ਕੁਐਸਚਨ ਸਰ, ਸੋਰੀ ਆਈ ਫੋਰਗੋਟ, ਟ੍ਰਾਂਜ਼ਿਟ ਪੁਆਇੰਟ ਜਿਹੜੀ ਕੰਟਰੋਵਰਸੀ ਹੈਗੀ ਹੈ ਪੰਜਾਬ ਸੈਂਟਰ ਤੇ ਕਹਿੰਦੀ ਹੈ ਸੈਂਟਰ ਪੰਜਾਬ ਨੂੰ ਕਹਿੰਦੇ ਦੈਟਸ ਆਲ ਨੌਨਸੈਂਸ, ਉਹ ਸਿਰਫ ਇੱਕ ਮੁੱਦੇ ਤੋਂ ਨਜ਼ਰ ਜਿਹੜੀ ਹੈਗੀ ਹੈ ਪਟਕਾਉਣ ਦਾ ਹੈਗਾ। ਸਾਰਿਆਂ ਤੋਂ ਜ਼ਿਆਦਾ ਡਰੱਗਸ ਨੇਪਾਲ ਬਾਰਡਰ ਤੋਂ ਆ ਰਹੀ ਹੈਗੀ ਹੈ, ਦਿੱਲੀ ਰਾਹੀਂ ਆ ਰਹੀ ਹੈ, ਦਿੱਲੀ ਤੋਂ ਆ ਰਹੀ ਹੈਗੀ ਹੈ, ਕੋਕੇਨ ਇਸ ਕਮਿੰਗ, ਸਿਆਸੀ ਪੁਸ਼ਤ ਬਣਾਈ ਹੈ, ਸਿਆਸੀ ਹੈਗਾ, ਸਾਰਾ ਸਿਆਸੀ ਕੰਮ ਹੈਗਾ। ਦੈਟਸ ਵਾਈ ਆਈ ਸੈਡ ਇਨ ਪੰਜਾਬੀ ਚ ਇਟਸ ਆਲ ਨੌਨਸੈਂਸ, ਇੱਕ ਦੂਜੇ ਤੋਂ ਜਿਹੜਾ ਬਲੇਮ ਸੱਟ ਰਹੇ ਹੈਗੇ ਨੇ। ਸਾਰਿਆਂ ਦਾ, ਸਾਰਿਆਂ ਨੂੰ ਪਤਾ ਹੈ ਡਰੱਗਸ ਕਿੱਥੋਂ ਆ ਰਹੀਆਂ, ਯਾਨੀ ਆਲ ਦਾ ਬਾਰਡਰਸ ਆਲਮੋਸਟ ਓਪਨ। ਔਰ ਜਿਹੜਾ ਹੈਗਾ ਮੈਂ ਤੁਹਾਨੂੰ ਇੱਕ ਹੋਰ ਸਵਾਲ ਪੁੱਛਦਾ, ਕਿੰਨੇ ਤੁਸੀਂ ਪੋਲੀਟੀਸ਼ੀਅਨ ਇਸ ਤਰ੍ਹਾਂ ਜਾਣਦੇ ਹੈਗੇ ਹੋ ਜਿਨ੍ਹਾਂ ਨੇ ਇਲੈਕਸ਼ਨ ਲੜਨ ਦੇ ਆਪਣੀ ਪ੍ਰਾਪਰਟੀ ਗਿਰਵੀ ਰੱਖੀ ਹੋਏ ਜਾਂ ਵੇਚੀ ਹੋਏ? ਜੇ ਕੋਈ ਡੋਨੇਸ਼ਨ ਦੀ ਗੱਲ ਕਰਦੇ, ਕਿਸ ਬੰਦੇ ਨੇ ਆਪਣਾ ਵਾਈਟ ਮਨੀ ਦਿੱਤੀ ਡੋਨੇਸ਼ਨ ਦੇ ਵਿੱਚ? ਬੇਸਿਕਲੀ ਮੋਸਟਲੀ ਇਟਸ ਆਲ ਵਾਈਟ ਮਨੀ ਵਿਚ ਇਜ਼ ਕਮਿੰਗ ਇਨ। ਬਹੁਤ ਇੰਪੋਰਟੈਂਟ ਸਰ, ਪ੍ਰਸਮਜੀਤ ਸਿੰਘ ਇੱਕ ਸਵਾਲ ਦਾ ਮੈਨੂੰ ਜਵਾਬ ਦਿਓ ਤੁਸੀਂ, ਇਹ ਸਿਆਸੀ ਪੁਸ਼ਤ ਪਨਾਈ ਦੀ ਵਜ੍ਹਾ ਕਰਕੇ ਨਸ਼ੇ ਦਾ ਜਿਹੜਾ ਧੰਦਾ ਉਹ ਬੰਦ ਨਹੀਂ ਹੋ ਰਿਹਾ? ਚਲੋ ਤੁਸੀਂ ਮੁੱਦੇ ਤੇ ਆ ਗਏ ਹੁਣ, ਜਿਹੜਾ ਅਸਲੀ ਮੁੱਦਾ ਆ, ਮਤਲਬ ਇਹ ਹੈ ਕਿ ਦੋ ਕਿਸਮ ਦੇ ਨਸ਼ੇ, ਇੱਕ ਤੇ ਰਵਾਇਤੀ ਹੈਗਾ, ਉਹਦੇ 'ਚ ਪੈਸਾ ਸਰਕਾਰ ਨੂੰ ਨਹੀਂ ਬਣਦਾ, ਅਤੇ ਜੇ ਸ਼ਰਾਬ ਵਿਕਦੀ ਵੀ ਆ ਤਾਂ ਸਰਕਾਰ 5,000-6,000 ਕਰੋੜ ਰੁਪਈਆ ਰੈਵਨਿਊ ਉਹ ਤੋਂ ਇਕੱਠਾ ਕਰਕੇ ਕਰ ਰਹੀ ਹੈ, ਪੈਸਾ ਕਮਾ ਰਹੀ ਹੈ, ਉਹ ਉਨਾ ਮਤਲਬ ਸਮਗਲਿੰਗ ਵਾਲਾ ਚੱਕਰ ਨਹੀਂ। ਜਿਹੜਾ ਡਰੱਗ ਦਾ ਮਾਫੀਏ ਦਾ ਪੈਸਾ ਉਹ ਹੈਗਾ ਹਾਰਡ ਡਰਿੰਕ ਜਿਵੇਂ ਚਿੱਟਾ ਜਾਂ ਹੋਰ ਇਹੋ ਜਿਹੀਆਂ ਜਿਹੜੀਆਂ ਜਾਂ ਕੈਮੀਕਲ ਜਿਹੜੀਆਂ ਜਾਂ ਟੈਬਲੇਟਸ, ਕਿੰਨੀਆਂ ਪਿੱਛੇ ਗੋਲੀਆਂ ਫੜੀਆਂ ਗਈਆਂ ਕਰੋੜਾਂ ਦੀ, ਮਤਲਬ ਆਲ ਮਾਫੀਆ, ਹਾਂ ਹਾਂ, ਇਹ ਸਾਰੇ ਦਾ ਸਾਰਾ ਆਪ ਜਿੰਨਾ ਸਰਕਾਰਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸੈਂਸਸ ਕਰਨ ਜੀ, ਉਹ ਫਿਰ ਘਰੋਂ ਦਾ ਪਤਾ ਲੱਗੇ ਜੀ, ਸਾਨੂੰ ਪੂਰੀ ਬਿਮਾਰੀ ਦਾ ਡਾਇਗਨੋਜ਼ ਹੋ ਜਾਏ ਜੀ, ਮੈਪਿੰਗ ਹੋ ਜਾਏ ਜੀ, ਫਿਰ ਉਹਦੇ 'ਤੇ ਐਕਸ਼ਨ ਹੋਏ, ਜਿਵੇਂ ਡਾਕਟਰ ਪਹਿਲਾਂ ਡਾਇਗਨੋਜ਼ ਕਰਦਾ ਸਾਰੀ ਬਿਮਾਰੀ ਨੂੰ ਕਿ ਕੀ ਹੋਇਆ, ਸਾਰੇ ਟੈਸਟ ਕਰਦਾ, ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਅਸਲੀ ਮੈਂ ਹੁਣ ਮੈਂ ਪਿੰਨ ਪੁਆਇੰਟ ਕਰ ਰਿਹਾ, ਹੁਣ ਮੈਂ ਇੱਥੇ ਅਟੈਕ ਕਰੂੰਗਾ, ਹੁਣ ਆ ਜਾਂ ਆਪਰੇਸ਼ਨ ਕਰਨ ਲੱਗੇ। ਉਸੇ ਤਰ੍ਹਾਂ ਹੀ ਸਮਾਜ ਹੈਗਾ, ਸਮਾਜ ਦੀ ਜੇ ਡਾਇਗਨੋਜ਼ ਦੀ ਪ੍ਰੋਪਰ ਨਹੀਂ, ਕਿੰਨਾ ਐਕਸਟੈਂਟ ਆ, ਕਿਹੜੇ ਸੈਕਸ਼ਨ ਆ, ਕਿਉਂ ਕਰ ਰਹੇ, ਕਿੱਦਾਂ ਕਰ ਰਹੇ, ਤੁਸੀਂ ਉਹਦਾ ਹੱਲ ਨਹੀਂ ਕਰ ਸਕਦੇ। ਪਰ ਜਿਨ੍ਹਾਂ ਨੇ ਕਰਨਾ ਉਹੀ ਤਾਂ ਇਹਨੂੰ ਲਾਗੂ ਕਰ ਰਹੇ ਆ, ਉਹੀ ਤਾਂ ਇਹਨੂੰ ਫੈਲਾ ਰਹੇ ਆ, ਉਹੀ ਤਾਂ ਉਹਨਾਂ ਨੇ ਮਾਫੀਆ ਦਾ ਹਿੱਸਾ ਆ। ਇਸ ਕਰਕੇ ਨਾ ਪੁਲਿਸ ਇੰਟਰਸਟਡ ਆ, ਨਾ ਬਿਊਰੋਕਰੇਸੀ ਇੰਟਰਸਟਡ ਆ, ਪੋਲੀਟੀਸ਼ੀਅਨ ਦੀ ਛਤਰ ਛਾਇਆ ਆ। ਜੇ ਖਤਮ ਹੋਊਗਾ ਨਸ਼ਾ ਪੰਜਾਬ ਦੇ ਵਿੱਚੋਂ ਜਾਂ ਕਿਤਿਓਂ ਵੀ, ਵੱਡੀ ਸੋਸ਼ਲ ਮੂਵਮੈਂਟ ਤੋਂ ਬਗੈਰ ਇਹ ਨਹੀਂ ਹੋ ਸਕਦਾ। ਲੋਕਾਂ ਨੂੰ ਅੱਗੇ ਆਉਣਾ ਪਊਗਾ, ਔਰ ਸਮਾਜ ਨੂੰ ਵਿੱਚ ਲਿਆਂ ਬਗੈਰ ਕੋਈ ਜਿੰਨੇ ਮਰਜ਼ੀ ਵੋਟ ਬਣਾ ਲਓ, ਇਹ ਬਣਾ ਲਓ, ਅਸੀਂ ਪਿੰਡਾਂ ਦੇ ਵਿੱਚ ਫਲਾਣੇ ਬਣਾ ਲਏ ਆ, ਕਈ ਕੁਛ ਜਿਹੜੇ ਆ ਇਸ ਗਵਰਨਮੈਂਟ ਨੇ ਆ ਕੇ ਤਮਾਸ਼ਬੀਨੀ ਕੀਤੀ ਆ, ਉਹਦੇ ਚੋਂ ਕੁਛ ਨਹੀਂ ਨਿਕਲਦਾ। ਕਮਲ ਸਾਹਿਬ ਆਪਾਂ ਚਰਚਾ ਸਮਾਪਤ ਕਰਨੀ ਆ, ਲਾਸਟ ਪੁਆਇੰਟ ਮੈਨੂੰ ਤੁਹਾਡਾ ਚਾਹੀਦੇ ਆ, ਕਿਸੇ ਨੇ ਜਿਹਨਾਂ ਕੋਲ ਤੁਸੀਂ ਜਾ ਕੇ ਪੁੱਛਿਆ ਹੈਗਾ, ਜਿਹਨਾਂ ਤੋਂ ਸਰਵੇਖਣ ਕੀਤਾ ਹੈਗਾ, ਘਰੇਲੂ ਲੋਕ ਹੋਣ ਜਾਂ ਨਸ਼ੇੜੀ ਹੋਣ, ਉਹਨਾਂ ਨੇ ਕਿਸੇ ਨੇ ਕਿਹਾ ਕਿ ਮਾਫੀਆ ਜਾਂ ਕੋਈ ਨੈਕਸ ਹੈਗਾ ਜਿਹੜਾ ਸਾਨੂੰ ਨਸ਼ਾ ਪਹੁੰਚਾ ਰਿਹਾ ਹੈਗਾ, ਜਾਂ ਇਸ ਨੈਕਸ ਨੂੰ ਤੋੜਨ ਜ਼ਰੂਰਤ ਹੈਗੀ ਆ, ਕਿ ਉਹ ਤੁਹਾਡੀ ਰਿਪੋਰਟ ਦੇ ਵਿੱਚ ਕਿਤੇ ਜ਼ਿਕਰ ਹੈ? ਅਸੀਂ ਪੂਰਾ 2 ਚੈਪਟਰ ਰਿਪੋਰਟ ਨੂੰ ਦਿੱਤੇ ਨੇ, ਪੀਪਲਸ ਪਰਸੈਪਸ਼ਨ ਜਿਹੜਾ ਹੈ, ਅਸੀਂ ਜਿਹੜਾ ਕੇਸ ਸਟੱਡੀਜ਼ ਕੀਤੀਆਂ ਨੇ, ਅਤੇ 86 ਜਿਹੜੇ ਅਸੀਂ ਫੋਕਸ ਗਰੁੱਪ ਡਿਸਕਸ਼ਨ ਕੀਤੇ ਨੇ, ਉਹ ਕ੍ਰਾਸ ਸੈਕਸ਼ਨਸ ਕੀਤੇ, ਉਹਦੇ 'ਚ ਪੁਲਿਸ ਵੀ ਹੈ, ਉਹਦੇ 'ਚ ਸਿਵਲ ਸੁਸਾਇਟੀ ਵੀ ਹੈ, ਉਹਦੇ 'ਚ ਬਹੁਤ ਕੁਛ ਹੈ। ਪਰ ਉੱਥੋਂ ਜਿਹੜਾ ਨਿਕਲ ਕੇ ਆਇਆ ਉਹ ਇੱਕ ਪ੍ਰੋਮੀਨੈਂਟ ਨਿਕਲ ਕੇ ਆਇਆ ਕਿ ਪੈਟਰੋਨੇਜ਼ ਟੂ ਡਰੱਗ ਬਿਜ਼ਨਸ ਹੈ, ਕਿਉਂਕਿ ਇਹਦੇ ਵਿੱਚ ਪੈਸਾ ਬਹੁਤ ਇਨਵੋਲਵਡ ਹੈ, ਇਸ ਕਰਕੇ ਕਿਤੇ ਨਾ ਕਿਤੇ ਪੈਟਰੋਨੇਜ਼ ਹੈ। ਦੂਜਾ ਜਿਹੜਾ ਫੈਕਟਰ ਆਇਆ ਕਿ ਪੁਲਿਸ ਅਫੀਸ਼ੀਅਲਸ ਦੇ ਵਿੱਚ ਕਰਪਸ਼ਨ ਅਤੇ ਇਨਵੋਲਵਮੈਂਟ ਉਹਨਾਂ ਦੀ। ਤੀਜਾ ਜਿਹੜਾ ਆਇਆ ਕਿ ਜਿਹੜਾ ਡਰੱਗ ਨੇ, ਇੰਟੋਕਸੀਕੈਂਟਸ ਦੇ ਡਰੱਗਸ, ਇਹ ਜਦੋਂ ਪੋਲੀਟੀਕਲ ਪਾਰਟੀਆਂ ਇਲੈਕਸ਼ਨਾਂ 'ਚ ਵਰਤਦੀਆਂ ਨੇ ਵੋਟਾਂ ਲੈਣ ਲਈ, ਤਾਂ ਇੱਕ ਲੈਵਲ 'ਤੇ ਉਹਨਾਂ ਦੀ ਮੋਰਲ ਅਥਾਰਿਟੀ ਅਰੋਡ ਹੋ ਜਾਂਦੀ ਹੈ। ਚੌਥਾ ਜਿਹੜਾ ਆਇਆ ਕਿ ਜਿਹੜਾ ਪੰਚਾਇਤੀ ਰਾਜ ਇੰਸਟੀਟਿਊਸ਼ਨਸ ਅਤੇ ਅਰਬਨ ਲੋਕਲ ਬਾਡੀਜ਼ ਵੀ ਹੈ, ਉਹ ਇਹਨਾਂ ਬਾਰੇ ਜਾਂ ਤਾਂ ਇਨਡਿਫਰੈਂਟ ਹੈ ਜਾਂ ਕੁਝ ਨਾ ਕੁਝ ਉਹਨਾਂ ਦੀ ਇਨਵੋਲਵਮੈਂਟ ਹੈ ਕਿਤੇ ਨਾ ਕਿਤੇ। ਔਰ ਜਿਹੜਾ ਇਹ ਸਾਰੇ ਕੁਛ 'ਚੋਂ ਫੈਲਾਉਣ 'ਚ ਇਨਵੋਲਵਮੈਂਟ ਹੈ, ਯੈਸ, ਔਰ ਸੋਸ਼ਲ ਇਕਨੋਮਿਕ ਅਤੇ ਪੋਲੀਟੀਕਲ ਸਟੈਬਿਲਿਟੀ ਜਿਹੜੀ ਆ ਉਹ ਐਟ ਸਟੇਕ ਹੈ ਸਾਰੀ, ਉਹ ਇਹ ਸਾਰਾ ਕੁਛ ਜਿਹੜਾ ਸਾਡੀ ਰਿਪੋਰਟ ਦਾ। ਪੈਟਰੋਨੇਜ਼ ਪੋਲੀਟੀਕਲ ਪਾਰਟੀਆਂ ਦੀ ਤੁਸੀਂ ਪੋਲੀਟੀਕਲ ਨਹੀਂ ਨਹੀਂ ਪੋਲੀਟੀਕਲ ਪਾਰਟੀਆਂ ਨਹੀਂ ਉਹਨਾਂ ਨੇ ਕਿਹਾ, ਪੋਲੀਟੀਕਲ ਲੀਡਰਸ ਕਿਹਾ, ਨਾਟ ਪੋਲੀਟੀਕਲ ਪਾਰਟੀਆਂ, ਲੀਡਰ ਸ਼ਬਦ ਕਹਾਂਗਾ। ਇਹ ਨਸ਼ਾ ਇਸ ਤਰ੍ਹਾਂ ਨਹੀਂ, ਜੇ ਜਿੰਨਾ ਸਟੱਡੀ ਕਰੀਏ ਉਹ ਠੀਕ ਆ, ਉਹਦਾ ਆਪਦਾ ਇੱਕ ਭੂਮਿਕਾ ਹੁੰਦੀ ਹੈ,
पर जब तुसी नौजवान एक पासे जमीन भी मिल रही है पैसा भी मिल रहा है दूजे नाल उहदे नाल गुंडे भी पाले जा रहे हैं जिहड़े उहनूं भी कुट सकदे दूजे नूं भी तीजा वो रिएक्ट नहीं करता जिहड़ा तुसी उहदे नाल बेइंसाफी करदे हो जिथे चाहुंदे हो थोड़ी थोड़ी लीडरी वो करके चल रही है थोड़ा बिजनेस वो करके चल रहा है थोड़े को जो विरोधी थले दबा वो करके चल रहा है तुम नशे क्यों बंद करोगे नशे इस तरह गलों नहीं बंद होने ये गल् कर जा रही ने थां थां कर जा रही ने नशे बंद होने गल मैं कई कॉलोनाइजर यह ने ड्रग्स प्रमोट करते हैं लोगों के को ताकि उन्हें जमीन जी है वापसी कब्जे लेती जा सके ठीक है लास्ट पॉइंट कोमल साहब तुम एक लाइन के चाहिए है ਤੁਸੀਂ ਜੋ ਮੋਟਿਵ ਸੋਚ ਕੇ ਇਹ ਰਿਪੋਰਟ ਤਿਆਰ ਕੀਤੀ ਹੈ ਤੁਹਾਡਾ ਮੋਟਿਵ ਹੱਲ ਹੋਊਗਾ ਕਿਵੇਂ ਜਿੰਨਾ ਸਾਡਾ ਆਬਜੈਕਟਿਵ ਸੀ ਉਸ ਦੇ ਮੁਤਾਬਕ ਸਾਡੀ ਜਿਹੜੀ ਅੰਡਰਸਟੈਂਡਿੰਗ ਹੈ ਤੇ ਸੋਸ਼ਲ ਅੰਡਰਸਟੈਂਡਿੰਗ ਉਹ ਡੀਪ ਹੋਈ ਹੈ ਇਹਦਾ ਮੋਟਿਵ ਹੱਲ ਜਿਹੜਾ ਹੈ ਉਹ ਇਸ ਕੱਲੀ ਰਿਪੋਰਟ ਨੇ ਨਹੀਂ ਕਰਨਾ ਅਸੀਂ ਪ੍ਰੋਬਲਮਸ ਨੂੰ ਅੰਡਰਸਟੈਂਡ ਕਰਕੇ ਫੋਕਸ ਕੀਤੀ ਹੈ ਤੁਹਾਨੂੰ ਸੈਟੀਸਫੈਕਸ਼ਨ ਆਫ ਦੀ ਰਿਪੋਰਟ ਤੋਂ ਯੈਸ ਬਿਲਕੁਲ ਮੀਡੀਆ ਨੇ ਇਹਨੂੰ ਫੋਕਸ ਕੀਤਾ ਹੈ ਔਰ ਇਹ ਜਿਹੜੀ ਜਦੋਂ ਹੱਲ ਹੋਣੀ ਹੈ ਉਹ ਇਸ ਇਹ ਬਾਕੀ ਰਿਪੋਰਟਾਂ ਜਿਹੜੀਆਂ ਔਰ ਇਹ ਰਿਪੋਰਟਾਂ ਉਸਦਾ ਹਿੱਸਾ ਬਣ ਗਈਆਂ ਅੰਡਰਸਟੈਂਡਿੰਗ ਦਾ ਔਰ ਜਿਹੜੀ ਸੋਸ਼ਲ ਮੂਵਮੈਂਟ ਕਹਿ ਰਹੇ ਨੇ ਮਨਜੀਤ ਸਿੰਘ ਹੋਰੀ ਉਹ ਆਈ ਐਗਰੀ ਵਿਦ ਦੈਟ ਪਰ ਸੋਸ਼ਲ ਮੂਵਮੈਂਟ ਵੈਕਿਊਮ 'ਚ ਨਹੀਂ ਕ੍ਰੀਏਟ ਹੋਣੀ ਜਦੋਂ ਇਹ ਇੱਕ ਪ੍ਰੋਜੈਕਸ਼ਨ ਹੋਏਗੀ ਇਸ਼ੂ ਦੀ ਪ੍ਰੋਜੈਕਸ਼ਨ ਹੋਏਗੀ ਉਦੋਂ ਹੋਣੀ ਚਲੋ ਪ੍ਰੋਜੈਕਸ਼ਨ ਬਹੁਤ ਜ਼ਰੂਰੀ ਹੈਗੀ ਬਹੁਤ ਧੰਨਵਾਦ ਕੋਮਲ ਸਾਹਿਬ ਤੁਹਾਡਾ ਸ਼ਸ਼ੀ ਕਾਂਜੀ ਤੁਹਾਡਾ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ ਬਹੁਤ ਧੰਨਵਾਦ ਪ੍ਰੈਸ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਇਸ ਰਿਪੋਰਟ 'ਤੇ ਇਹੋ ਜਿਹੀ ਬਹਿਸ ਮੈਨੂੰ ਲੱਗਦਾ ਨਹੀਂ ਸ਼ਾਇਦ ਕਿਤੇ ਹੋਰ ਹੋਵੇਗੀ ਜਦੋਂ ਖੁਦ ਰਿਪੋਰਟ ਤਿਆਰ ਕਰਨ ਵਾਲੇ ਮੌਜੂਦ ਹੋਣ ਤੇ ਜਦੋਂ ਉਹਨਾਂ ਦਾ ਸਵਾਲ ਕੀਤੇ ਜਾਣ ਉਹ ਜਵਾਬ ਦੇਣ ਦਾ ਜਿਗਰਾ ਵੀ ਕਿਸੇ ਦਾ ਹੁੰਦਾ ਪਰ ਸਵਾਲ ਜਿਹੜੇ ਰੱਖੇ ਗਏ ਹੈਗੇ ਆ ਉਹਨਾਂ ਸਵਾਲਾਂ ਦੇ ਵਿਚਾਲੇ ਜਿਹੜੇ ਰਿਪੋਰਟ ਤਿਆਰ ਕਰਨ ਵਾਲੇ ਹੈਗੇ ਆ ਉਹਨਾਂ ਨੂੰ ਤਸੱਲੀ ਤਾਂ ਹੋ ਸਕਦੀ ਹੈ ਪਰ ਇਸ ਰਿਪੋਰਟ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਜਿਹੜੀਆਂ ਸਰਕਾਰਾਂ ਦੇ ਟੇਬਲ 'ਤੇ ਜਾਣਗੀਆਂ ਉਹ ਇਸ 'ਤੇ ਕਿੰਨੀ ਤਸੱਲੀ ਪ੍ਰਗਟਾਉਂਦੀਆਂ ਹੈਗੀਆਂ ਸਵਾਲ ਉੱਥੇ ਜਾ ਕੇ ਰੁਕਣਾ ਹੈਗਾ ਅਤੇ ਜਦੋਂ ਸਵਾਲ ਉੱਥੇ ਜਾ ਕੇ ਰੁਕੇਗਾ ਫਿਰ ਉਸ ਰਿਪੋਰਟ ਦੀਆਂ ਰਿਕਮੈਂਡੇਸ਼ਨ ਜਿਹੜੀਆਂ ਹੈਗੀਆਂ ਸਰਵੇ ਦੀਆਂ ਰਿਕਮੈਂਡੇਸ਼ਨ ਹੈਗੀਆਂ ਉਹਨੂੰ ਲਾਗੂ ਕਰਨ ਦੇ ਵਿੱਚ ਕੋਈ ਹਿਚਕਚਾਹਟ ਤਾਂ ਨਹੀਂ ਹੋਵੇਗੀ ਕਿਉਂਕਿ ਸਵਾਲ ਸਿਆਸੀ ਪੁਸ਼ਤ ਪ੍ਰਾਈ ਦਾ ਜੋ ਸਿਆਸੀ ਪੁਸ਼ਤ ਪ੍ਰਾਈ ਦਾ ਸਵਾਲ ਹੁੰਦਾ ਫਿਰ ਟ੍ਰਾਂਜ਼ਿਟ ਪੁਆਇੰਟ 'ਤੇ ਸਿੱਟ ਦਿੱਤਾ ਜਾਂਦਾ ਫਿਰ ਮੀਟਿੰਗਾਂ ਹੁੰਦੀਆਂ ਮੀਟਿੰਗ ਦੇ ਵਿੱਚ ਈਟਿੰਗ ਅਤੇ ਚੀਟਿੰਗ ਜਿਹੜੀ ਸ਼ਸ਼ੀ ਕਾਂਤ ਗੱਲ ਕਹਿ ਰਹੇ ਮੈਨੂੰ ਨਹੀਂ ਪਤਾ ਕਿ ਈਟਿੰਗ ਚੀਟਿੰਗ ਕਿੰਨੀ ਹੁੰਦੀ ਹੈ ਕਿਉਂਕਿ ਮੈਂ ਕਦੇ ਮੀਟਿੰਗ ਵਿੱਚ ਨਹੀਂ ਗਿਆ ਕਿਉਂਕਿ ਮੈਂ ਟੀਵੀ ਡਿਬੇਟ ਦੇ ਵਿੱਚ ਬੈਠਦਾ ਅਤੇ ਮੈਂ ਆਮ ਨੌਜਵਾਨਾਂ ਨੂੰ ਮਿਲਦਾ ਤਾਂ ਉਹਨਾਂ ਨੂੰ ਮੈਂ ਇਹੀ ਕਹੂੰਗਾ ਮੀਟਿੰਗਾਂ ਨੂੰ ਛੱਡੋ ਰਿਪੋਰਟਾਂ ਨੂੰ ਛੱਡੋ ਤੁਸੀਂ ਆਪਦੇ ਆਪ ਨੂੰ ਸੁਧਾਰੋ ਨਸ਼ੇ ਨਾ ਕਰਿਆ ਕਰੋ ਮੈਂ ਵੀ ਨਹੀਂ ਕਰਦਾ ਬਹੁਤ ਧੰਨਵਾਦ